ਦੇਖ ਰਹੇ ਹੋ ਜਸ ਟੀਵੀ, ਮੈਂ ਕੇਪੀ ਸਿੰਘ ਤੁਹਾਡਾ ਸਵਾਗਤ ਕਰਦਾ। ਟੂ ਦਾ ਪੁਆਇੰਟ ਵਿੱਚ ਅੱਜ ਮੁੱਦਾ ਫਿਰ ਡਰੱਗ ਦਾ ਹੈਗਾ, ਨਸ਼ੇ ਦਾ ਹੈਗਾ, ਉਹ ਨਸ਼ਾ ਜਿਹੜਾ ਪੰਜਾਬ ਦੀ ਜਵਾਨੀ ਨੂੰ ਖਾ ਰਿਹਾ, ਜਿਹੜਾ ਪੰਜਾਬ ਦੀ ਜਵਾਨੀ ਨੂੰ ਘੁਣਵੰਗ ਚਿੰਬੜਿਆ ਹੋਇਆ, ਅਤੇ ਰੋਜ਼ ਇਸ ਦੀ ਚਰਚਾ ਹੁੰਦੀ ਹੈ। ਇਸ ਦੀ ਚਰਚਾ ਹੋਣੀ ਲਾਜ਼ਮੀ ਵੀ ਹੈ, ਕਿਉਂਕਿ ਜੇ ਇਸ ਦੀ ਚਰਚਾ ਮੁੱਕ ਜਾਵੇਗੀ ਤਾਂ ਫਿਰ ਸ਼ਾਇਦ ਇਹ ਜਵਾਨੀ ਜਿਹੜੀ ਮੁੱਕਦੀ ਹੋਈ ਹੈ ਉਸਨੂੰ ਅਸੀਂ ਬਚਾ ਨਹੀਂ ਸਕਾਂਗੇ, ਅਤੇ ਵਾਰ ਵਾਰ ਚਰਚਾ ਹੋਣੀ ਚਾਹੀਦੀ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਚਰਚਾ ਨੂੰ ਅਗਲੇ ਮੋੜ 'ਤੇ ਲੈ ਆਏ ਆ, ਉਸ ਮੋੜ 'ਤੇ ਲੈ ਆਏ ਆ ਜਿੱਥੇ ਸੋਸ਼ਲ ਮੀਡੀਆ ਜ਼ਿਕਰ ਹੁੰਦਾ। ਸੋਸ਼ਲ ਮੀਡੀਆ ਦੇ ਵਿੱਚ ਪੰਜਾਬ ਦੀ ਜਵਾਨੀ ਕੀ, ਪੂਰੇ ਮੁਲਕ ਦੀ ਜਵਾਨੀ ਕੀ, ਪੂਰੀ ਦੁਨੀਆ ਦੀ ਜਵਾਨੀ ਫਸੀ ਹੋਈ ਹੈ। ਉਸੇ ਸੋਸ਼ਲ ਮੀਡੀਆ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੰਜਾਬ ਦੀ ਜਵਾਨੀ ਨੂੰ ਬਚਾ ਲਓ, ਤੁਹਾਡੇ ਤੋਂ ਮਦਦ ਮੰਗਦੀ ਹੈ। ਸਾਡਾ ਸਵਾਲ ਇੱਕੋ ਹੀ ਹੈ, ਸੋਸ਼ਲ ਮੀਡੀਆ ਕੋਲ ਕਿਹੜੇ ਨਸ਼ੇ ਦਾ ਤੋੜ ਹੈ? ਨਸ਼ੇ ਦਾ ਤੋੜ ਕਿੱਥੇ? ਅੱਜ ਬਹਿਸ ਕਿਉਂ ਕਰ ਰਹੇ ਹਾਂ? ਬਹਿਸ ਇਸੇ ਕਰਕੇ ਕਰ ਰਹੇ ਹਾਂ ਕਿ ਨਸ਼ੇ ਦਾ ਤੋੜ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਿਹੜਾ ਤੋੜ ਸਰਕਾਰ ਨੂੰ ਲੱਭਣਾ ਚਾਹੀਦਾ, ਸਿਸਟਮ ਨੂੰ ਲੱਭਣਾ ਚਾਹੀਦਾ, ਉਹ ਹੁਣ ਸੋਸ਼ਲ ਮੀਡੀਆ ਨੂੰ ਅਪੀਲ ਕੀਤੀ ਜਾ ਰਹੀ ਹੈ। ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਫੇਸਬੁੱਕ 'ਤੇ ਗੂਗਲ ਦੇ ਸੀਈਓ ਨੂੰ ਚਿੱਠੀ ਲਿਖੀ ਹੈ, ਸੁੰਦਰ ਪਿਚਈ ਅਤੇ ਮਾਰਕ ਜ਼ਕਰਬਰਗ ਤੋਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਮਦਦ ਮੰਗੀ ਹੈ। ਨਸ਼ਾ ਖਤਮ ਕਰਨ ਲਈ ਸੂਬਾ ਸਰਕਾਰ ਦੇ ਚੁੱਕੇ ਕਦਮਾਂ ਦਾ ਹਵਾਲਾ ਵੀ ਦਿੱਤਾ ਗਿਆ। ਪ੍ਰਿੰਸੀਪਲ ਸਕੱਤਰ ਗੁਰਕਿਰਤ ਕਿਰਪਾਲ ਸਿੰਘ ਦੀ ਡਿਊਟੀ ਲਗਾਈ ਗਈ ਹੈ। ਇਸ ਤੋਂ ਪਹਿਲਾਂ ਕੇਂਦਰ ਸਰਕਾਰ ਅਤੇ ਗੁਆਂਢੀ ਸੂਬਿਆਂ ਨੂੰ ਵੀ ਚਿੱਠੀ ਲਿਖ ਚੁੱਕੇ ਨੇ ਕੈਪਟਨ ਅਮਰਿੰਦਰ ਸਿੰਘ। ਟਵਿੱਟਰ 'ਤੇ ਵੀ ਕੈਪਟਨ ਨੇ ਸ਼ੁਰੂ ਕੀਤੀ ਹੈ ਨਸ਼ੇ ਤੋਂ ਆਜ਼ਾਦੀ ਮੁਹਿੰਮ। ਸੋਸ਼ਲ ਮੀਡੀਆ 'ਤੇ ਕਲਾਕਾਰਾਂ, ਖਿਡਾਰੀਆਂ, ਫੌਜੀਆਂ ਨੂੰ ਜੋੜਿਆ ਜਾ ਰਿਹਾ ਹੈ, ਅਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਹਿੰਦੇ ਕੀ ਹੈ, ਅੱਗੇ ਪਹਿਲਾਂ ਸੁਣ ਲਈਏ। ਇਹ ਜਿਹੜਾ ਮਾਹੌਲ ਬਣਿਆ ਹੋਇਆ, ਇਹਨੂੰ ਆਪਾਂ ਨੇ ਅੱਗੇ ਵਧਾਉਣਾ ਹੈ, ਤਾਂ ਹਰ ਬੰਦਾ ਪੰਜ ਬੰਦਿਆਂ ਨੂੰ ਨਾਲ ਜੋੜੇ ਆਪਣੇ, ਜੈਸੇ ਮੈਂ ਵੀ ਜੋੜੂੰਗਾ ਆਪਣੇ ਨਾਲ ਪੰਜ ਬੰਦੇ, ਔਰ ਉਹ ਹਰ ਬੰਦਾ ਜਿਹੜਾ ਮੇਰੇ ਨਾਲ ਜੁੜਿਆ ਉਹ ਇਕੱਲਾ ਇਕੱਲਾ ਪੰਜ ਹੋਰ ਜੋੜੇ, ਉੱਥੋਂ ਫਿਰ ਇੱਕ ਨਿਕਲ ਕੇ ਪੰਜ ਹੋਰ ਜੋੜੇ, ਇੱਕ ਲੜੀ ਬਣਾ ਦੀ ਆਪਾਂ ਇਸ ਤਰੀਕੇ ਨੇ, ਜਿਹੜਾ ਇਹੀ ਗੱਲ ਪੂਰੇ ਪੰਜਾਬ ਦੇ ਵਿੱਚ ਪਜਾਏ ਕਿ ਅਸੀਂ ਆਪਾਂ ਇਹ ਐਂਟੀ ਨਸ਼ਾ, ਇਹ ਨਸ਼ੇ ਦੇ ਖਿਲਾਫ ਇਹ ਮੁਹਿੰਮ ਜਿਹੜੀ ਅਸੀਂ ਬਣਾ ਰਹੇ ਹਾਂ, ਇਹ ਪੂਰੇ ਪੰਜਾਬ ਦੇ ਹਰ ਘਰ ਦੇ ਵਿੱਚ ਅਸੀਂ ਪਹੁੰਚਾਉਣੀ ਹੈ। ਚੇਨ ਬਣਾਉਣੀ ਪਵੇਗੀ, ਨਹੀਂ ਬਣਾਉਣੀ ਪਵੇਗੀ, ਕਿਉਂਕਿ ਜਵਾਨੀ ਦੀ ਚੇਨ ਆ ਟੁੱਟਦੀ ਪਈ ਹੈ। ਇਸ ਲਈ ਚਿੰਤਾ ਸਾਰਿਆਂ ਨੂੰ ਹੈ ਕਿ ਆ, ਸਵਾਲ ਕਿਉਂ ਪੁੱਛਾਂਗੇ ਅਸੀਂ, ਸਵਾਲ ਇਹ ਪੁੱਛਾਂਗੇ ਕਿ ਨਸ਼ਾ ਮੁਕਤ ਪੰਜਾਬ ਲਈ ਗੂਗਲ ਅਤੇ ਫੇਸਬੁੱਕ ਤੋਂ ਕੈਪਟਨ ਦੇ ਮਦਦ ਮੰਗਣ 'ਤੇ ਮਾਇਨੇ ਕੀ ਆ? ਇਸੇ ਸਵਾਲ 'ਤੇ ਚਰਚਾ ਕਰਾਂਗੇ। ਖਾਸ ਪੈਨਲ ਸਾਡੇ ਨਾਲ ਇੱਥੇ ਸਟੂਡੀਓ 'ਚ ਮੌਜੂਦ ਹੈਗਾ, ਉਹਨਾਂ ਤੁਹਾਡਾ ਤਾਰਫ ਕਰਾ ਰਿਹਾ। ਡਾਕਟਰ ਪਿਆਰਿਆ ਗਰਗ, ਇਹ ਸਾਬਕਾ ਰਜਿਸਟਰ ਨੇ, ਬਾਫੇ ਯੂਨੀਵਰਸਿਟੀ ਆਫ ਹੈਲਥ ਸਾਇੰਸਿਸ 'ਤੇ ਲੰਬਾ ਤਜਰਬਾ ਹੈਗਾ ਇਹਨਾਂ ਦਾ ਆਪਣੇ ਪੇਸ਼ੇ ਦੇ ਵਿੱਚ, ਅਤੇ ਸਮਾਜ ਦੇ ਵਿੱਚ ਕੀ ਕੁਛ ਹੋ ਰਿਹਾ ਹੈਗਾ ਇਹਦੇ ਬਾਰੇ ਵੀ ਚੰਗੀ ਜਾਣਕਾਰੀ ਰੱਖਦੇ ਆ। ਡਾਕਟਰ ਪਿਆਰਿਆ ਗਰਗ, ਤੁਹਾਡਾ ਬਹੁਤ ਸਵਾਗਤ ਹੈ। ਹਰਦੀਪ ਸਿੰਘ ਕਿੰਗਰਾ, ਕਾਂਗਰਸ ਦੀ ਨੁਮਾਇੰਦਗੀ ਕਰਦੇ ਆ। ਅਰਜਿੰਦਰ ਦੀਪਾ, ਸ਼੍ਰੋਮਣੀ ਅਕਾਲੀ ਦਲ ਤੋਂ ਨੇ। ਦੀਪਾ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ। ਕਿੰਗਰਾ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ। ਪ੍ਰੋਫੈਸਰ ਮਨਜੀਤ ਸਿੰਘ, ਸਮਾਜ ਸ਼ਾਸਤਰੀ ਤੌਰ 'ਤੇ ਸਾਡੇ ਮੌਜੂਦ ਰਹਿਣਗੇ। ਪ੍ਰੋਫੈਸਰ ਮਨਜੀਤ ਸਿੰਘ ਨੂੰ ਪਤਾ ਹੈਗਾ ਕਿ ਜਿਹੜੀ ਲੱਤ ਲੱਗ ਜੇ ਛੁੱਟਦੀ ਕਿਵੇਂ ਹੈਗੀ ਹੈ, ਅਤੇ ਸਮਾਜ ਹੈ ਉਸ ਵਿੱਚ ਚੇਨ ਦਾ ਕੰਮ ਕਰਦਾ ਕਿਵੇਂ ਹੈਗਾ। ਪ੍ਰੋਫੈਸਰ ਮਨਜੀਤ ਸਿੰਘ, ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਹਰਦੀਪ ਸਿੰਘ ਕਿੰਗਰਾ ਤੋਂ ਨਹੀਂ ਬਣਦਾ, ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨਾਲ ਹਜੇ ਆਉਣਾ, ਉਹ ਜਦੋਂ ਆਉਣਗੇ ਉਹਨਾਂ ਸਵਾਗਤ ਵੀ ਕਰਾਂਗੇ। ਹਰਦੀਪ ਸਿੰਘ ਕਿੰਗਰਾ, ਤੁਸੀਂ ਬੇਬਸ ਹੋ ਗਏ ਜਾਂ ਸੋਸ਼ਲ ਮੀਡੀਆ ਤੋਂ ਬਿਨਾਂ ਇਸ ਦਾ ਹੱਲ ਸੰਭਵ ਨਹੀਂ ਹੈ? ਦੇਖੋ ਕੇ ਪੀ, ਜਦੋਂ ਤੁਸੀਂ ਕੋਈ ਵੀ ਕੰਮ ਕਰਨਾ ਹੋਵੇ ਨਾ, ਤੁਹਾਨੂੰ ਔਜ਼ਾਰਾਂ ਦੀ ਲੋੜ ਪੈਂਦੀ ਹੈ, ਟੂਲਸ ਦੀ ਲੋੜ ਪੈਂਦੀ ਹੈ। ਸੋਸ਼ਲ ਮੀਡੀਆ ਇਸ ਵੇਲੇ ਪਹੁੰਚ ਜਿਹੜੀ ਹੈ ਸੋਸ਼ਲ ਮੀਡੀਆ ਦੀ ਸੁਸਾਇਟੀ ਦੇ ਵਿੱਚ, ਉਹ ਇੰਨੀ ਲੰਮੀ ਪਹੁੰਚ ਹੈ ਕਿ ਉਹਦੀ ਪੈਨੀਟ੍ਰੇਸ਼ਨ ਜਿਹੜੀ ਹੈ, ਜਿਹੜੀ ਉਹਦੀ ਡੂੰਘਾਈ ਹੈ ਸੋਸ਼ਲ ਮੀਡੀਆ ਦੀ, ਉਹ ਲਾਸਟ ਪਰਸਨ ਤੱਕ ਜਿਹੜਾ ਕਿਸੇ ਵੀ ਦੇਸ਼ ਦੇ ਵਿੱਚ ਜਾਂਦੀ ਹੈ। ਔਰ ਸੋਸ਼ਲ ਮੀਡੀਆ ਅੱਜ ਕੱਲ੍ਹ ਜਿਹੜਾ ਹੈਗਾ ਉਹ ਬੜਾ ਹੀ ਯੂਜ਼ਰ ਫਰੈਂਡਲੀ ਹੋ ਰਿਹਾ, ਜਿਹੜੀ ਭਾਸ਼ਾ 'ਚ ਲੋਕ ਸਮਝਦੇ ਨੇ ਉਸੇ ਭਾਸ਼ਾ ਦੇ ਵਿੱਚ ਉਹ ਜਿਹੜਾ ਉਹਨਾਂ ਲੋਕਾਂ ਤੱਕ ਜਾਂਦਾ ਹੈਗਾ। ਔਰ ਤੁਹਾਡੇ ਕੋਲ ਚੋਇਸ ਹੁੰਦੀ ਹੈ। ਕਿੰਗਰਾ ਸਾਹਿਬ, ਕਿੰਗਰਾ ਸਾਹਿਬ, ਤੁਸੀਂ ਆਪਦੇ ਆਪ ਨੂੰ ਹਮੇਸ਼ਾ ਕਹਿੰਦੇ ਮੈਂ ਪਿੰਡਾਂ ਦਾ ਰਹਿਣ ਵਾਲਾ ਹਾਂ, ਕਿੰਗਰਾ ਸਾਹਿਬ ਪਿੰਡਾਂ ਤੱਕ ਸੋਸ਼ਲ ਮੀਡੀਆ ਹੈਗਾ? ਬਿਲਕੁਲ ਹੈਗਾ ਜੀ। ਤੁਸੀਂ ਬਾਕੀ ਕੁਛ ਹੋਵੇ ਨਾ ਹੋਵੇ, ਤੁਸੀਂ ਜਾ ਕੇ ਵੇਖੋ, ਕੋਈ ਮੋਟਰਸਾਈਕਲ 'ਤੇ ਤੁਰਿਆ ਜਾਂਦਾ, ਉਹਦੇ ਮਗਰ ਇੱਕ ਬੰਦਾ ਬੈਠਾ ਹੈ, ਉਹ ਮਗਰ ਬੰਦਾ ਬੈਠਾ, ਇਹ ਨਹੀਂ ਵੇਂਦਾ ਵੀ ਮੂਹਰੇ ਕੀ ਹੈ ਟ੍ਰੈਫਿਕ, ਉਹਦੇ ਹੱਥ ਜਿਹੜਾ ਉਹ ਟੈਲੀਫੋਨ ਹੈ, ਟੈਲੀਫੋਨ 'ਤੇ ਉਹ ਵੇਂਦਾ ਜਾਂਦਾ। ਤੁਸੀਂ ਆ ਵੇਖੋ ਵਾਜਪਾਈ ਸਾਹਿਬ ਦੀ ਜਿਹੜੀ ਖਬਰ ਹੈ, ਜਿਹੜੀ ਹੁਣੇ ਭਾਰਤ ਦੇ ਪ੍ਰਧਾਨ ਮੰਤਰੀ ਜੀ ਨਿਧਨ ਹੋਇਆ, ਅਟਲ ਬਿਹਾਰੀ ਵਾਜਪਾਈ ਦਾ, ਸਾਰੇ ਦੇਸ਼ ਨੂੰ ਅਫਸੋਸ ਹੈ। ਇਹ ਖਬਰ ਜਿਹੜੀ ਹੈ, ਮੈਨੂੰ ਲੱਗਦਾ ਨਹੀਂ ਵੀ ਕਿਸੇ ਭਾਰਤੀ ਕੋਲੇ ਨਾ ਪਹੁੰਚੀ ਹੋਊਗੀ ਇੰਨੇ ਚਿਰ ਦੇ ਵਿੱਚ ਹੀ। ਇਹ ਕਿਉਂਕਿ ਆਊਟਰੀਚ ਜਿਹੜੀ ਹੈ ਨਾ ਮੀਡੀਆ, ਤੁਸੀਂ ਪਹਿਲਾਂ ਐਡਵਰਟਾਈਜਮੈਂਟ ਦਿੰਦੇ ਸੀ ਅਖਬਾਰਾਂ ਦੇ ਵਿੱਚ, ਰੇਡੀਓ ਦੇ ਉੱਤੇ ਐਡਵਰਟਾਈਜਮੈਂਟ ਆਉਂਦੀ ਸੀ, ਤੁਹਾਡੇ ਟੈਲੀਵਿਜ਼ਨ 'ਤੇ ਐਡਵਰਟਾਈਜਮੈਂਟ ਆਉਂਦੀ ਸੀ, ਇਹਨਾਂ ਦੀ ਜਿਹੜੀ ਆਊਟਰੀਚ ਹੈ ਨਾ ਉਹ ਓਨੀ ਨਹੀਂ ਹੈਗੀ ਜਿੰਨੀ ਸੋਸ਼ਲ ਮੀਡੀਆ ਦੀ ਆਊਟਰੀਚ। ਚੰਗਰਾ ਸਾਹਿਬ, ਜਾਗਰੂਕਤਾ ਹੀ ਹੱਲ ਹੈ, ਹੋਰ ਕੋਈ ਹੱਲ? ਦੋ ਹੱਲ ਹੈ, ਤਿੰਨ ਹੱਲ ਹੈ। ਪਹਿਲਾ ਹੱਲ ਹੈ ਐਨਫੋਰਸਮੈਂਟ, ਗਵਰਨਮੈਂਟ ਦੀ ਡਿਊਟੀ ਹੈ। ਦੂਜਾ ਹੱਲ ਹੈਗਾ ਜਿਹੜਾ ਉਹਦਾ ਪ੍ਰੀਵੈਂਸ਼ਨ ਹੈ, ਡੀ ਐਡਿਕਸ਼ਨ ਹੈ। ਤੀਜਾ ਹੱਲ ਜਿਹੜਾ ਹੈਗਾ ਅਵੇਅਰਨੈਸ ਹੈ, ਅਤੇ ਜਿਹੜਾ ਤੁਹਾਡਾ ਸੋਸ਼ਲ ਮੀਡੀਆ ਨਾ, ਇਹ ਅਵੇਅਰਨੈਸ
ਤੇ ਡੀ ਐਡਿਕਸ਼ਨ ਇਹਨਾਂ ਦੋਨਾਂ ਦੇ ਵਿੱਚ ਬਹੁਤ ਵੱਡਾ ਰੋਲ ਨਿਭਾ ਸਕਦਾ ਹੈਗਾ ਔਰ ਫਿਰ ਪ੍ਰੀਵੈਂਸ਼ਨ ਦੇ ਵਿੱਚ ਵੀ ਨਿਭਾ ਸਕਦਾ ਹੈ ਦੇ ਵਿੱਚ ਤੁਸੀਂ ਫੇਲ ਹੋਗੇ ਕਦੇ ਚ ਇਨਫੋਰਸਮੈਂਟ ਚ ਫੇਲ ਹੋਗੇ ਨਹੀਂ ਨਹੀਂ ਇਨਫੋਰਸਮੈਂਟ ਮੈਂ ਕਹਿਣ ਲੱਗਿਆ ਸੀ ਇਨਫੋਰਸਮੈਂਟ ਵਿੱਚ ਵੀ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਰੋਲ ਹੈ ਕਈ ਵਾਰੀ ਲੋਕੀ ਜਿਹੜੇ ਆ ਉਹ ਉਹਨਾਂ ਦਾ ਨਾਂ ਪਾ ਦਿੰਦੇ ਆ ਜਿਹੜੇ ਬੰਦੇ ਸਮਗਲਿੰਗ ਦੇ ਵਿੱਚ ਇਨਵੋਲਵਡ ਹੈ ਇਹੀ ਸੋਸ਼ਲ ਮੀਡੀਆ ਜਿੱਥੇ ਗੈਂਗਸਟਰ ਤੁਹਾਨੂੰ ਧਮਕੀ ਦਿੰਦੇ ਰਹੇ ਆ ਕਿੰਗਰ ਸਾਹਿਬ ਦੇਖੋ ਜਦੋਂ ਵੀ ਕੋਈ ਕਹਿੰਦਾ ਇੱਕ ਚਾਕੂ ਜਿਹੜਾ ਹੈ ਉਹ ਡਾਕਾ ਵੀ ਮਰਵਾ ਸਕਦਾ ਹੈ ਤੇ ਜੇ ਕਿਸੇ ਸਰਜਨ ਦੇ ਹੱਥ ਦੇ ਵਿੱਚ ਹੈ ਤਾਂ ਉਹ ਜਾਨ ਵੀ ਬਚਾ ਸਕਦਾ ਚਾਕੂ ਉਹੀ ਹੈ ਇਹ ਸੋਸ਼ਲ ਮੀਡੀਆ ਦਾ ਚਾਕੂ ਜਿਹੜਾ ਹੈ ਅਸੀਂ ਜਿਹੜਾ ਉਹ ਇਸ ਵਾਸਤੇ ਵਰਤਣਾ ਚਾਹੁੰਦੇ ਹਾਂ ਕਿ ਸਾਡੀ ਜੋ ਵੀ ਸਰਕਾਰ ਦੀ ਇਹਦੇ 'ਚ ਸਾਡੀ ਤਰਕੀਬ ਹੈਗੀ ਹੈ ਉਹ ਲਾਸਟ ਬੰਦੇ ਤੱਕ ਪਹੁੰਚੇ ਉਹ ਨਹੀਂ ਆਉਂਦਾ ਲੱਗਦਾ ਵੀ ਤੁਹਾਡੇ ਕੋਲ ਜਿਹੜਾ ਚਾਕੂ ਹੈਗਾ ਘੁੰਮ ਹੀ ਜਾਂਦਾ ਕੱਢਦਾ ਕੁਝ ਨਹੀਂ ਨਹੀਂ ਐਵੇਂ ਲੱਗਦਾ ਤੁਹਾਨੂੰ ਰਜਿੰਦਰ ਦੀਪਾ ਬਿਲਕੁਲ ਤੁਸੀਂ ਠੀਕ ਕਿਹਾ ਕਿ ਇਹਨਾਂ ਕੋਲ ਜਿਹੜਾ ਚਾਕੂ ਹੈ ਕਰਦਾ ਕੁਝ ਨਹੀਂ ਘੁੰਮ ਹੀ ਜਾਂਦਾ ਜਾਂ ਕੁਝ ਕਰਨਾ ਨਹੀਂ ਚਾਹੁੰਦੇ ਜਾਂ ਕੈਪਟਨ ਸਰਕਾਰ ਨੇ ਔਰ ਕਾਂਗਰਸ ਪਾਰਟੀ ਨੇ ਹੱਥ ਖੜੇ ਕਰਤੇ ਕਿ ਇਹਨਾਂ ਦੀ ਨਾ ਤਾਂ ਇੱਛਾ ਸ਼ਕਤੀ ਹੈ ਨਾ ਕੁਝ ਹੋ ਸਕਦਾ ਨਾ ਕੁਝ ਹੋਇਆ ਹਰ 2-3 ਮਹੀਨਿਆਂ ਬਾਅਦ ਕੋਈ ਨਵਾਂ ਸ਼ੋਸ਼ਾ ਜਿਹਾ ਛੱਡ ਦਿੰਦੇ ਹੈ ਪਿਛਲੇ ਦਿਨਾਂ 'ਚ ਇੰਨਾ ਰੌਲਾ ਪਿਆ ਇੰਨੀਆਂ ਮੌਤਾਂ ਹੋਈਆਂ ਸਾਡੇ ਨੌਜਵਾਨ ਸਾਥੀਆਂ ਦੀਆਂ ਉਦੋਂ ਛੱਡਤਾ ਜੀ ਡੋਪ ਟੈਸਟ ਵਾਲੇ ਪਾਸੇ ਤੁਰ ਪਏ ਜੀ ਸਰਕਾਰੀ ਮੁਲਾਜ਼ਮਾਂ ਦਾ ਡੋਪ ਟੈਸਟ ਹੋਊ 5-7 MLA ਵੀ ਗਏ ਡੋਪ ਟੈਸਟ ਕਰਾਏ ਮੀਡੀਆ 'ਤੇ ਆਏ ਫਿਰ ਚੁੱਪ ਚਾਪ ਹੋ ਗਈ ਹੁਣ ਆ ਨਵਾਂ ਛੱਡਤਾ ਜੀ CEOs ਨੂੰ ਚਿੱਠੀਆਂ ਲਿਖ ਰਹੇ ਹਾਂ ਬਿਲਕੁਲ ਹੋਰ ਕੁਛ ਨਹੀਂ ਵੇਖੋ ਮੈਂ ਕੈਪਟਨ ਸਾਹਿਬ ਦੀ ਸਟੇਟਮੈਂਟ ਜਿਹੜੀ ਕਹਿ ਰਿਹਾ ਜੀ ਮੈਂ ਵੀ 5 ਬੰਦੇ ਜੋੜਾਂਗਾ ਤੁਸੀਂ ਵੀ 5 ਬੰਦੇ ਜੋੜੋ ਬਈ ਸਰਕਾਰ ਦਾ ਕੰਮ ਸਰਕਾਰ ਕੀ ਕਰ ਰਹੀ ਹੈ ਭਾਜੀ ਮਾਫ ਕਰਨਾ ਸੋਸ਼ਲ ਮੀਡੀਆ ਦੇ ਕਰਕੇ ਵੀ ਤੁਸੀਂ ਹਾਰੇ ਹੋ ਚਲੋ ਸੋਸ਼ਲ ਮੀਡੀਆ ਦਾ ਆਪਦਾ ਰੋਲ ਹੈਗਾ ਪਰ ਇਸ ਦੇ ਵਿੱਚ ਸੋਸ਼ਲ ਮੀਡੀਆ ਕੀ ਕਰ ਲੂਗਾ ਉਹ ਦੇਖੋ ਫੇਸਬੁੱਕ ਹੈ ਫੇਸਬੁੱਕ ਹੈ ਗੂਗਲ ਹੈ ਅਗਲਿਆਂ ਦਾ ਬਿਜ਼ਨਸ ਹੈ ਤੁਹਾਡੇ ਕੰਮ ਨੂੰ ਕਿਹੜੇ ਕੰਮ ਨੂੰ ਆਣਗੇ ਉਹਨਾਂ ਨੇ ਬਿਜ਼ਨਸ ਹੈ ਬਿਜ਼ਨਸਮੈਨ ਪੈਸਾ ਖਰਚੋ ਕੁਝ ਉਹਨਾਂ ਤੋਂ ਕਰਵਾਉਣਾ ਕਰਵਾਓ ਆਈ ਡੋਂਟ ਨੋ ਉਹ ਵੀ ਕਿਸੇ ਦਾ ਫਰਕ ਪਊਗਾ ਨਹੀਂ ਫਰਕ ਮੈਨੂੰ ਪੂਰਾ ਡਾਊਟ ਹੈ ਪ੍ਰਸ ਮਨਜੀਤ ਸਿੰਘ ਸ਼ਗੂਫਾ ਇਹ ਕਹਿੰਦੇ ਪਏ ਅਕਾਲੀ ਦਲ ਵਾਲੇ ਕਿ ਇਹਨਾਂ ਦਾ ਵਿਰੋਧ ਕਰਨ ਵਾਸਤੇ ਵਿਰੋਧ ਕਰ ਰਹੇ ਆ ਨਹੀਂ ਨਹੀਂ ਇਸ ਤਰ੍ਹਾਂ ਨਹੀਂ ਹੈਗਾ ਦੇਖੋ ਚਿੱਠੀ ਲਿਖਣਾ ਆਪਣੇ ਆਪ ਨਾ ਲਿਖਣ ਨਾਲੋਂ ਚਿੱਠੀ ਲਿਖਣੀ ਚੰਗੀ ਗੱਲ ਹੈ ਅਸਰ ਹੋਏ ਨਾ ਹੋਏ ਇਹਦਾ ਮਤਲਬ ਕਿਤੇ ਤੇ ਚਿੰਤਾ ਦਾ ਵਿਸ਼ਾ ਹੈਗਾ ਵੱਡੀ ਸਿਸਟਮ ਵੀ ਉਸ ਇਹ ਜਿਹੜਾ ਵੱਡੀ ਸਿਸਟਮ ਆ ਜਿਹੜਾ 5-5 ਵਾਲਿਆ ਉਹ ਜਾ ਕੇ ਸਕੂਲਾਂ ਕਾਲਜਾਂ 'ਚ ਟੀਚਰਾਂ ਨੂੰ ਹੁਣ ਪੜ੍ਹਾਈ ਦੀ ਪੜ੍ਹਾਈ ਛਡਾ ਕੇ ਇਸੇ ਕੰਮਾਂ 'ਚ ਪਾਇਆ ਕਿ ਦੱਸੋ ਕਿੰਨੇ ਕਿੰਨੇ ਵੱਡੀ ਗਾਂਹ ਬਣੇ ਆ ਇਹ ਇੱਕ ਪੈਰੀਫਰਲ ਮਾਈਨਰ ਐਫਰਟ ਹੈਗੇ ਆ ਕੌਂਸ਼ੀਅਸਨੈਸ ਅਵੇਅਰਨੈਸ ਪਰ ਇਹਦਾ ਰੋਲ ਹੈਗਾ ਸਵਾਲ ਇਹ ਹੈ ਕਿ ਜਦ ਤੱਕ ਤੁਸੀਂ ਅਸਲੀ ਜੜ ਨੂੰ ਨਹੀਂ ਫੜਦੇ ਤੁਸੀਂ ਇਹ ਗੱਲਾਂ ਖਤਮ ਨਹੀਂ ਕਰ ਸਕਦੇ ਸਾਡੀ ਪੰਜਾਬ ਦੀ ਅਵੇਅਰਨੈਸ ਠੀਕ ਹੈ ਇੱਕ ਬਹੁਤ ਵੱਡਾ ਹਿੱਸਾ ਬਹੁਤ ਵੱਡਾ ਯੋਗਦਾਨ ਪਾਉਂਦਾ ਤੁਸੀਂ ਲੋਕ ਵੀ ਅਵੇਅਰਨੈਸ ਹੀ ਦਿੰਦੇ ਪਏ ਹੋ ਇੱਥੇ ਜੇ ਬੈਠੇ ਹੈਗੇ ਹਾਂ ਨਹੀਂ ਸਮਝੀ ਸੀ ਮੇਰਾ ਸਵਾਲ ਇਹ ਹੈ ਜੋ ਤੁਸੀਂ ਨਸ਼ੇ ਨੂੰ ਰੋਕ ਨਹੀਂ ਪਾ ਰਹੇ ਉਹਦੀ ਅਵੇਅਰਨੈਸ ਕੌਣ ਦੱਸੂਗਾ ਜੇ ਅਸੀਂ ਰੋਕਿਆ ਕਿੰਨਾ ਹੈਗਾ ਸਪਲਾਈ ਚੇਨ ਕਿੰਨੀ ਤੋੜੀ ਅਸੀਂ ਡਿਮਾਂਡ ਕਿੰਨੀ ਘਟਾਈ ਉਹ ਕਿਉਂ ਨਹੀਂ ਦੱਸਦੇ ਬਿਲਕੁਲ ਬਿਲਕੁਲ ਮੈਂ ਇਸ ਗੱਲ ਤੇ ਵੀ ਆਉਣਾ ਪਰ ਪਹਿਲੀ ਗੱਲ ਦੀ ਜਿਹੜੀ ਹੈ ਰੂਟ ਆ ਦੇਖੋ ਇੱਕ ਹੈਗੀ ਸਪਲਾਈ ਸਾਈਡ ਇੱਕ ਹੈਗੀ ਡਿਮਾਂਡ ਸਾਈਡ ਜਿਹੜੀ ਡਿਮਾਂਡ ਸਾਈਡ ਆ ਜਦ ਤੱਕ ਉਹਨੂੰ ਐਕਨੋਲੇਜ ਨਹੀਂ ਕਰੋਗੇ ਧੱਕੇ ਨਾਲ ਹੀ ਕਹੀ ਜਾਓਗੇ ਨਹੀਂ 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 ਕੋਈ ਗੱਲ ਨਹੀਂ ਬਾਕੀ ਸਭ ਠੀਕ ਆ ਅਸੀਂ ਸਪਲਾਈ ਤੋੜ ਦਿੱਤੀ ਤੇ ਸਾਰਾ ਕੰਮ ਠੀਕ ਹੋ ਜਾਣਾ ਇੰਜ ਨਹੀਂ ਹੋਣਾ ਹੈ ਤੁਹਾਡੀ ਇਸ ਵੇਲੇ ਪੰਜਾਬ ਦੀ ਸੁਸਾਇਟੀ ਨੂੰ ਅਸੀਂ ਇੰਨਾ ਫਰਸਟ੍ਰੇਟ ਕਰਤਾ ਇੰਨਾ ਦੁਖੀ ਕਰਤਾ ਇੰਨਾ ਬੇਉਮੀਦਾ ਕਰਤਾ ਕਿ ਉਹ ਇਸ ਵੇਲੇ 6-5 ਦੇ ਵਿੱਚ ਉਹਨਾਂ ਨੂੰ ਕੋਈ ਭਵਿੱਖ ਨਹੀਂ ਦਿਖ ਰਿਹਾ ਇਸ ਗੱਲ ਨੇ ਇੱਕ ਡਿਮਾਂਡ ਕ੍ਰੀਏਟ ਕੀਤੀ ਆ ਜਿਹਦੇ ਵਿੱਚ ਨਸ਼ੇ ਭਾਵੇਂ ਉਹ ਸ਼ਰਾਬਾਂ ਭਾਵੇਂ ਸਾਰੇ ਨਸ਼ੇ ਵਧੇ ਆ ਦੂਜੀ ਰਹੀ ਸਪਲਾਈ ਸਾਈਡ ਦੀ ਜਿਹੜੀ ਤੁਸੀਂ ਗੱਲ ਕਹਿੰਦੇ ਆ ਉਹਦੇ 'ਚ ਤਾਂ ਬਿਲਕੁਲ ਹੀ ਡਿਸਮਲ ਜਿਹੜੀ ਪਰਫਾਰਮੈਂਸ ਗੌਰਮੈਂਟ ਦੀ ਹੈਗੀ ਆ ਦਮ ਗਜੇ ਬਹੁਤ ਸੀ ਪਰ ਉਹਦੇ ਪ੍ਰਪੋਰਸ਼ਨ ਦੇ ਵਿੱਚ ਅਜੇ ਤੇ ਵਿਚਾਰੇ ਜਿਹੜੇ ਕੰਜ਼ਿਊਮਰ ਆ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦਿੱਤਾ ਸਮਗਲਰ ਕੋਈ ਨਹੀਂ ਫੜਿਆ ਡਟ ਪਹਿਲਾਂ ਕਰ ਕਿਤੇ ਇਹ ਤਾਂ ਨਹੀਂ ਹੋ ਰਿਹਾ ਗਿਆ ਕਿ ਹੁਣ ਮੇਰੇ ਤੋਂ ਤਾਂ ਹੱਲ ਹੁੰਦਾ ਨਹੀਂ ਪਿਆ ਚੱਕ ਕੇ ਚਲੋ ਹੁਣ ਮੈਂ ਤਾਂ ਬੇਬਸ ਹਾਂ ਚੱਕ ਕੇ ਤੇਰੇ ਗੱਲ ਪਾ ਦੇਵਾਂ ਨਹੀਂ ਮੈਨੂੰ ਐਂ ਨਹੀਂ ਲੱਗਦਾ ਕੇਪੀ ਜੀ ਜਿੱਥੋਂ ਤੱਕ ਸਵਾਲ ਹੈ ਵੀ ਪਹਿਲਾਂ ਕਦੇ ਇਸ ਤਰੀਕੇ ਦੀਆਂ ਮਲਟੀਪਲ ਆਪਸ਼ਨ ਦਾ ਹਾਲਾਂਕਿ ਮੈਂ ਇਹਨਾਂ ਆਪਸ਼ਨ ਨਾਲ ਐਗਰੀ ਨਹੀਂ ਕਰਦਾ ਪਰ ਇਹੋ ਜਿਹੀਆਂ ਆਪਸ਼ਨ ਪਹਿਲਾਂ ਅਡੋਪਟ ਹੀ ਨਹੀਂ ਕਰੀਆਂ ਗਈਆਂ ਜਿਵੇਂ ਹੁਣ ਹੋਇਆ ਕਿ ਜੀ ਤੁਸੀਂ ਕਾਲਜਾਂ ਦੇ ਵਿੱਚ ਜਿਹੜਾ 5 ਲੱਖ ਬੱਚਾ ਪੜ੍ਹਦਾ ਹੈ ਸਪੈਸ਼ਲੀ ਪ੍ਰੋਫੈਸ਼ਨਲ ਕਾਲਜ ਨੇ ਨਰਸਿੰਗ ਕਾਲਜ ਨੇ ਪੋਲੀਟੈਕਨਿਕ ਨੇ ITIs ਨੇ BEd ਦੇ ਕਾਲਜ ਨੇ ਉਹਨਾਂ 'ਚ ਇਹ ਨਹੀਂ ਆ ਵੀ ਕੋਈ ਕਹੇ ਤੋਂ ਕੋਈ ਅਸਰ ਹੀ ਨਹੀਂ ਹੁੰਦਾ ਜੇ ਉਹਨਾਂ 'ਤੇ ਕੋਈ ਲੈਕਚਰ ਹੁੰਦੇ ਨੇ ਕੋਈ ਉਹਨਾਂ ਟੀਚਰ ਕਹਿੰਦੇ ਨੇ ਕੁਛ ਕਹਿੰਦੇ ਕੁਛ ਲੋਕ ਅੱਗੇ ਆਉਂਦੇ ਨੇ ਇਹ ਡਿਨਾਈ ਨਹੀਂ ਕਰਿਆ ਜਾ ਸਕਦਾ ਇਸੇ ਤਰ੍ਹਾਂ ਹੀ ਜਿਹੜਾ ਡੈਪੋ ਮੁਹਿੰਮ ਬਣਾਈ ਇਹਨੂੰ ਇੱਕ ਚੰਗੀ ਮੁਹਿੰਮ ਕਹੀਏ ਮੈਂ ਨਹੀਂ ਇਹ ਚੰਗੇ ਮਾੜੇ 'ਚ ਇਹਦਾ ਜਵਾਬ ਨਹੀਂ ਹੈ ਇਹਦੀ ਗ੍ਰੈਜੂਏਸ਼ਨ ਦਾ ਸਵਾਲ ਹੈ ਠੀਕ ਹੈ ਇਸ ਤਰ੍ਹਾਂ ਇੱਕ ਡੈਪੋ ਮੁਹਿੰਮ ਬਣਾਈ ਉਹਦੇ ਵਿੱਚ ਵੀ ਜਾ ਕੇ ਅਡਿਕਟਡ ਨੇ ਉਹਨੂੰ ਪਰ ਕਿਉਂਕਿ ਇਹ ਅਜੇ ਤਾਂ ਸਾਰੇ ਟੀਚਰਾਂ ਦੇ ਬਸ ਪਾਇਆ ਉਹ ਸੌਖਾ ਹੈ ਵਧੀਆ ਕੰਮ ਹੈ ਪਰ ਜਿਹੜਾ ਪੁਲਿਸ ਹੈ ਕਿਉਂਕਿ ਪੁਲਿਸ ਤਾਂ ਉਹ ਹੁਕਮੀਆਂ ਲੈ ਜਾਣ ਨਾਲ ਜਾਂਦੀ ਹੈ ਕੋਈ ਵੀ ਕੰਮ ਜਿਹੜਾ ਹੁਕਮੀਆਂ ਲੈ ਜਾਣ ਨਾਲ ਕਰ ਜਾਂਦਾ ਉਹਦੇ 'ਚ ਵਲੰਟਰੀਜ਼ਮ ਬਹੁਤ ਘੱਟ ਹੁੰਦਾ ਉਹਦੇ 'ਚ ਨਿੱਜੀ ਸਵਾਰਥ ਜ਼ਿਆਦਾ ਵੜ ਜਾਂਦੇ ਨੇ ਫਿਰ
हालांकि निजी स्वार्थ बहुत जाते हैं पर होर भी ज्यादा होंगे ने कि नेड़े हो जाओ अफसर के कह के असं जी करते हैं अफड़िया भी गया बंदा एक पास नशे को रोकन की गल कर रहा दूजे पास नशा बेच रहा है। तीजी गल मेरी यह है कि ये दो तरीके इन्होंने लभे तीजा इन्होंने भी कराया भी असं आउटडोर ट्रीटमेंट देवे जिड़ के आ सब तो नव यह फार्मूला दुनिया के इन्होंने पहला 35 सेंटर खोले फिर 81 खोले फिर 118 करते हूँ कहें भी 100 सेंटर अभी होर खोल देना हालांकि वो उत्ते जो टैक्नीकल जो पास है डी एडिक्शन वाला वो उत्ते सफिशेंट नहीं क्योंकि इन्होंने को 1186 डिस्पेंसरियां ने उस ना डॉक्टर जाते हैं वो पंचायत महकमे के कोल ने तनखा पूरी लेंगे ने इन्हों की सरकार बेबस है उन्होंने तो कम कराने दे 1186 डिस्पेंसरिया 10-10 पिंड आते हैं एक एक डिस्पेंसरी फिर इन्हों को 427 हेल्थ सेंटर ने उन्होंने भी ये खोल सकते हैं ऊट सेंटर क्योंकि कोई खास गल नहीं है ये काम सो 150 है ने कहते 150 CSC से खोलेंगे दूजा पर मेरा जिहड़ा तराज है वो यह है कि असी सारा जिहड़े ये वो सोशल मीडिया के राही भी यदा इंपैक्ट भी हैगा असी वो गल कर रहे हैं जिहड़ी गल क्लासिकल मिडल क्लास कर रही है जिहड़े नशे नूं थल्ले तकने जिहड़ा टोटल अनपढ़ भी है फोन तो उहदे कोल जरूर होएगा फोटो भी देख लेगा वह भी नशे कर रहा पिंड दे विच भी और 62% आबादी पंजाब दी पिंडां च है सो असी उत्थे हिट नहीं कर रहे जिन्ना चिर असी उत्थे हिट नहीं करांगे पुलिस दबश मार दी एक छोटी जी एग्जाम्पल दूंगा मैं पुलिस मार दी दबश बंदा फड़ लैंदी है कोई दसदा मैं दस दिंदा भी आह बंदा जी नशे बेचता है कल नूं मेरे तो उन्होंने उन्होंने पुलिस ने इनफॉर्म करके मेरे से हमला करवा देना पुलिस ना रली हुई है सो उत्थे असी रोक देनी सो असी हल लभ रहे हैं टैक्नीकल ते लीगल टैक्नीकल लीगल यदा हल नहीं है बहुत वड्डी प्रॉब्लम है ये हल है पूरे समाज को मंथन करने की ठीक है एक छोटा ब्रेक लेने ब्रेक तो वापस आवेंगे आम आदमी पार्टी के नुमाइंदे भी साढ़े नाल फोन के सवाल यह है कि तू मेरा वड्डी ये मुहिम शुरू करके एक वड्डा कदम तो चुक लिता गया है पांच पांच बंदे जोड़ो चेन बनाओ पर सवाल यह है जिहड़े चेन बनाउणगे जिहड़े अगे जाणगे वो कहणगे पंचायती चोणां आ रही हो सकदा कांग्रेस ने आपदी मुहिम शुरू कर दित्ती होवे लोक सभा चोणां आ रही कांग्रेस आपदे आप नूं संगठन तौर पर मजबूत करने की कोशिश विच लगी हुई है सवाल बहुत सारे उठणगे पर इन्हां सवालों के विचाले कि नशे का लख तोड़िया जाऊगा नशे का तोड़ा जिहड़ा ये मुहिम हैगी है ब्रेक तो वापस आके यही सवाल पुछांगे जरूर नशा मुक्त पंजाब लिए गूगल ते फेसबुक तो कैप्टन दे मदद मंगन दे मायने की है साडा पहला मौजूद है कि आम आदमी पार्टी तो जसतेज सिंह भी इत्थे पहुँच गया जसतेज सिंह तुहाडा बहुत स्वागत है जसतेज सिंह ये मुहिम है जिहड़ी इसका स्वागत किया जाए जिहड़ी गूगल ते उन्हों फेसबुक नूं अपील की उहदा भी स्वागत किया जाए पहला माफी चाहना लेट आने दूजी गल देखो इस वेले जिस गंभीर स्थिति पंजाब हैगा नशे के मामले च कोई भी स्टैप जो लिया जा रहा असं किसी भी स्टैप नैगेटिव तो कह ही नहीं सकते ठीक है एनीथिंग इज़ बैटर कुछ तो करन ठीक है बट मैं जो मैं ये लैटर भी पढ़ रहा तो मैं बड़ी हैरानी हो रही थी भी असी बार बार जाके जो धरने देंदे सीगे तो असी कैप्टन साहब नू लैटर भी लिखी कि साढ़े तो कोई भी मदद की लोड़ है असी नाल खड़े हाँ ठीक है तुसी ऑल पार्टी मीटिंग बुलाओ कुछ तो करो पर इत्थे थोड़ी जी हुण राजनीति वाली गल आ जाती है कि जे ऑल पार्टी मीटिंग बुलाने इन्हों की मतलब कि कोई इन्हें ईगो आ रही है सामने या ये चाहते कि भी जे पंजाब वास्ते जे कोई क्रेडिट लवे तो सिर्फ कांग्रेस पार्टी लवे ठीक है सारे कह रहे ऑल पार्टी मीटिंग करो तुसी बुलाओ पर मैं फिर भी इस स्टेप नूं कहना कि ठीक है चलो तुसी कुछ कर रहे हो सोशल मीडिया के थ्रू कर रहे हो बट असी भी तैयार बैठे हैं नाल पर ग्राउंड लैवल से इस चीज़ का किवें किन्ना असर होएगा ये देखने वाली गल है ठीक है सोशल मीडिया के उपर सिर्फ पंजाब की जनता ही नहीं बहती पूरे देश की बहती है पूरी दुनिया की बहती है ठीक है किन्ने क लोग मैसेज उत्थे तक पहुंचेगा तो वो पर की एक्शन होएगा वो बहुत वेग है इट इज़ नॉट समथिंग कि भी हाँ कोई कंक्रीट प्लान नहीं है एक गल करते जी हाँ जी देखो मैं फेसबुक वाले नूं लैटर लिखती कल नूं बिल गेट्स नूं लिख देंगे कल नूं किसे नूं लिख देंगे ठीक है ना उहदे नाल की होएगा थोड़े कोल कंक्रीट प्लान की है हुण इहदे च लैटर दे विच इन्हां ने लिखा है इनफोर्समेंट डी एडिक्शन एंड प्रिवेंशन तीन स्ट्रैटेजी दसिया रीहैबिलिटेशन का किधर नाम नहीं भावें प्रिवेंशन की आड़ च कह दें कि रीहैबिलिटेशन है जब तक तुसीं एक एडिक्ट नूं रीहैबिलिटेट नहीं करोगे ਉਹਨੂੰ ਨੌਕਰੀ ਨਹੀਂ ਦੋਗੇ ਜਾਂ ਉਹਨੂੰ ਕਿਸੇ ਕੰਮ 'ਚ ਨਹੀਂ ਲਗਾਉਂਗੇ ਤੇ ਉਹ ਮੁੜ ਕੇ ਰੀਲੈਪਸ ਕਰ ਸਕਦਾ ਠੀਕ ਹੈ ਐਂਡ ਰੀਲੈਪਸ ਜਦੋਂ ਹੋਏਗਾ ਤੇ ਭਾਵੇਂ ਉਹਨੂੰ 500 ਦਾ ਨਸ਼ਾ 1000 'ਚ ਮਿਲਦਾ ਹੋਵੇ ਉਹ ਕੁਝ ਵੀ ਕਰਕੇ ਉਹ 1000 ਰੁਪਏ ਦੇ ਨਸ਼ੇ ਵੱਲ ਆਏਗਾ ਠੀਕ ਹੈ ਪ੍ਰਸਮਜੀਤ ਸਿੰਘ ਸਵਾਲ ਇੱਕ ਹੈਗਾ ਜਿਹੜਾ ਹੁਣ ਸਵਾਲ ਪੁੱਛਿਆ ਜਾ ਰਿਹਾ ਹੈਗਾ ਸਵਾਲ ਇਹ ਵੀ ਪੁੱਛਿਆ ਜਾਵੇਗਾ ਕਿ ਤੁਸੀਂ ਸਾਨੂੰ ਮੋਬਾਈਲ ਤਾਂ ਦਿੱਤੇ ਨੇ ਜਿਹੜੇ ਤੁਸੀਂ ਅਨਾਊਂਸ ਕੀਤੇ ਸੀਗੇ ਤੁਹਾਡੀ ਮੁਹਿੰਮ ਨਾਲ ਅਸੀਂ ਜੁੜੀਏ ਕਿਵੇਂ ਇਹ ਸਵਾਲ ਵੀ ਪੁੱਛਿਆ ਜਾਵੇਗਾ ਸਵਾਲ ਇਹ ਵੀ ਪੁੱਛਿਆ ਜਾਵੇਗਾ ਕਿ 5 ਬੰਦੇ ਜੋੜਨੇ ਹੈਗੇ ਤੁਸੀਂ ਆਪਣਾ ਸੰਗਠਨ ਮਜ਼ਬੂਤ ਕਰਨਾ ਪੰਜਾਬ ਨੂੰ ਨਸ਼ੇ ਤੋਂ ਮੁਕਤ ਕਰਾਉਣਾ ਨਹੀਂ ਤੁਸੀਂ ਹੁਣ ਇਹਨਾਂ ਸਵਾਲਾਂ ਦਾ ਜਵਾਬ ਕਿਵੇਂ ਦੇਊਗਾ ਸਮਾਜ ਤੁਸੀਂ ਸਮਾਜ ਸ਼ਾਸਤਰੀ ਹੋ
देखो ये गल तुहाडी ठीक है कि हो सकता इस गल की ग्राउंड ही तैयार की होगी कि फोन वंडन दे कई पेरेंट्स वालों इस गल की थोड़ी परसना भी हो सकती है, क्रिटिसिजम भी आ सकता हो इस गलते कि तुम बच्चों पढ़ने लिए तो इनकरेज करते टीचर तो भर्ती करते नहीं, फोन हाथों से फड़ाई जाने, वो पहले ही उन्होंने को फोन है वो कि पढ़ते उस 24 घंटे फोन से उंगलियां मारते हैं, इस करके वो बच्चों दिया यूथ दिया वोटा भी लैनिया क्योंकि उन्होंने तो अट्रैक्शन है ही है फोन की, तो फोन वंडन का भी होों थोड़ा यहोजी गल् पॉलिटिक्स में सारा कुछ चल दियाँ, पर ज ऑन द फेस ऑफ इट मैं फिर इस गल ही कहना है कि ये भी चलो इस मन लो कि वह हिस्सा हैगा तो यदा एक जरा अपने तौर पर असर हो जूगा। दूजी गल तुहाडा की सी सवाल? मैं ही मोबाइल मंडल वाली कह रहा है क्या एक ये पूछा जाऊगा कि आदा संगठन मजबूत करना ही पांच पांच बंदे नहीं उसका उसका जोड़ा ना बड़ी सिस्टम है वो ठीक है उसके भी चर्चा होनी चाहिए है सानू वलंटियर भर्ती करने चाहिए है लोगों से लोगों के एजुकेट करना चाहिए बड़ी सिस्टम कल स्टेटमेंट आ गई राजा वड़िंग की उन्हें सरेआम ही एक धमकी जी देती की है, मैं देख रहा है कि काम तो सिर्फ कांग्रेसी सरपंचा दी होने जे असी संजीदा आ कि पंजाब नू असी नशियां तो मुक्त करना तो जिस करके लोग नशे लै रहे वो बेरोजगारी आ पढ़ाई का सत्यानाश आ सेहत का सत्यानाश आ लोगों के करजे आ एग्रीकल्चर घाटे से आ बहुत ज्यादा घाटे से तुम ये गल्ला जे ना करोगे इन्हों एड्रैस ही नहीं करोगे सवालों फिर तुम कहोगे असं नशा मुक्त कर दोगे बिल्कुल धोखा वा है मकारी आ इंज नहीं होना तुम तोड़ दो तुम एक बार पिट तोड़ दो सारा नशा तुम बंद कर दो बिल्कुल तुम देख लो दो साल फिर आन वड़ूगा किसी होर पासे की आन वड़ूगा जब तक तुम डिमांड डिमांड की डिमांड नहीं घटाउंदे लोकां दी लोड नहीं घटाउंदे उदों तक ओह किते ना किते पहुंचदा रहूगा। ठीक है अरजिंदर दीपा जी 1% मन के भी चलीए भी इस मुहिम दे विच दम हैगा तुसीं नाल तां चल सकदे हो कि हर गल दा विरोध ही करना तुसीं? नहीं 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 असीं तां पहले दिन जदों लास्ट मंथ बहुत ज्यादा है मुहिम नूं सोशल मीडिया से अदरवाइज हुंगारा मिलिया तो असीं भी साडी भी जिम्मेवारी समझी और सुखबीर सिंह बादल जी ने सब तो पहला कहा कि आल पार्टी मीटिंग बुलाओ आपां इकट्ठे बैठ के इहदा कुछ हल सोचिए असीं भी नाल रलदे आं तुसीं भी रलदे आं इहदे च पॉलिटिक्स ना करिए सोशल काज हैगा इहदे च इकट्ठे होकर लड़िए पर कोई उधरों दूजे पासों जवाब नहीं मिलिया। गल यह है क्रैडिट लैना बिल्कुल कैप्टन अमरिंदर सिंह जी क्रैडिट लो तुहाडी सरकार है नशा तो खत्म करो पंजाब नू तुसीं बहुत वड्डियां वड्डियां सौहां खा के आए सी कि नशा जी 4 हफ्तियां च इहनूं नत्थ पा लांगे अज 1.5 साल हो गया चिट्ठियां पा रहे हो गल हो रही सी संगठन की कि अपना संगठन तो नहीं मजबूत कर रहे इस संगठन की मजबूत करना है जे कांग्रेस पार्टी की अच्छ सरकार बनी है कोई संगठन करके बनी है 131 साल पुरानी कांग्रेस पार्टी है सुनो मैं ये कह रहा अज कहते जी मैं 5 जोड़दा 5 तुसी जोड़ दो तुहाडा संगठन है तुहाडे कोल कांग्रेस है तुहाडे कोल यूथ कांग्रेस है तुहाडे कोल NSUI है तुहाडे कोल सेवा दल है तुहाडे कोल होर विंग है पहला उन्होंने तो हाथ मार लो वह खत्म हो गए तुम नवा 5-5 का जोड़न लग पे जे तुम वाकई सीरीयस हो कांग्रेस के क्यों नहीं तुम डिस्ट्रिक्ट लैवल से लाते ड्यूटियां क्यों नहीं तुम ब्लॉक लैवल से ड्यूटियां लाते पिंड लैवल से उन तक कहने साडा बूथ लैवल से स्ट्रक्चर है जी साडा इन्नी पुरानी पार्टी है जी सब तो वड्डा इंफ्रास्ट्रक्चर है साडा उन्हूं सारा भुल के नवे पासे जे जाने हो तो बिल्कुल क्या जाऊगा एवं टाइम टपाण की गल है इन्हां चिट्ठियां च की पिया तुसीं सीरीयस है ही नहीं गे ना तुसीं सरकार दा सबनूं पता है कि कौन जिम्मेवार है नशियां वास्ते अज पुलिस की गल होंदी है बिल्कुल 80% पुलिस जिम्मेवार है नाल असी राजनीतिक लीडर असी जिम्मेवार हाँ असी आपकी सौ खा लीए शाम 50% नशे घट जाएंगे जे SSP अज CM साहब सीरीयस हो जाए SSP सीरीयस हो जाए सोशल मीडिया जरिए रिस्पोंस आऊगा। देखो इस तरह है KP मैनू बड़ा अफसोस हुंदा है कि मेरे वीर सिर्फ विरोध करन दी नीत दे नाल विरोध कर रहे हैं वरना ये एक टूल है जदों मैं पूरे देश दे विच NSS दा हैड हुंदा सी उदों असी एक प्रोग्राम चलाया सी UTA यूनिवर्सिटी टॉक एड्स वो सब तो इफेक्टिव प्रोग्राम सी इस तरह का जिहड़ा चलिया सीगा अवेयर देखो
ਅਸੀਂ ਕੀ ਕਰਨਾ ਮੈਂ ਸਵਾਲ ਫਿਰ ਦੁਹਰਾ ਰਿਹਾ ਨਹੀਂ ਮੇਰੇ ਸਵਾਲ ਦਾ ਜਵਾਬ ਦਿਓ ਹਾਂ ਉੱਥੇ ਆ ਰਿਹਾ ਮੈਂ ਨਹੀਂ ਮੇਰੇ ਸਵਾਲ ਦਾ ਜਵਾਬ ਦਿਓ ਤੁਸੀਂ ਮੈਂ ਸਵਾਲ ਬੜਾ ਸਿੱਧਾ ਕੀਤਾ ਤੁਹਾਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਇਸ ਮੁਹਿੰਮ ਨੂੰ ਸਫਲ ਬਣਾਇਆ ਜਾ ਸਕਦਾ ਆ ਗਿਆ ਮੈਂ ਉੱਥੇ ਆ ਗਿਆ ਨਾ ਦੇਖੋ ਅਸੀਂ ਸਸ਼ਕਤ ਕਰਨਾ ਹੈ ਨੌਜਵਾਨਾਂ ਨੂੰ ਸਸ਼ਕਤ ਕਰਨਾ ਹੈ ਟੂ ਰਿਜੈਕਟ ਟੂ ਸੇ ਨੋ ਨੋ ਜਿਹੜੀ ਕਹਿਣੀ ਹੈ ਨਾ ਉਹ ਸਭ ਤੋਂ ਵੱਡੀ ਪਾਵਰ ਹੁੰਦੀ ਹੈ ਕਿਸੇ ਵੀ ਬੰਦੇ ਕੋਲ ਉਹ ਤੁਸੀਂ ਯੂਥ ਨੂੰ ਜਿਹੜੀ ਇੰਪਾਵਰ ਕਰਨੀ ਹੈ ਡਾਕਟਰ ਸਾਹਿਬ ਨੇ ਕਿਹਾ ਕਿ ਅੱਧੇ ਲੋਕ ਪੜ੍ਹਨ ਨਹੀਂ ਜਾਣਦੇ ਸੋਸ਼ਲ ਮੀਡੀਆ ਦੇ ਉੱਤੇ ਇਕੱਲਾ ਪੜ੍ਹਾਈ ਲਿਖਾਈ ਦਾ ਕੰਮ ਨਹੀਂ ਹੈ ਉੱਥੇ ਆਡੀਓ ਵੀ ਚੱਲਦੀ ਹੈ ਉੱਥੇ ਵੀਡੀਓ ਵੀ ਚੱਲਦੀ ਹੈ ਤੁਹਾਨੂੰ ਯਾਦ ਕਰਾ ਦਿਆਂ ਐਡਾ ਵਧੀਆ ਯਾਦ ਕਰਾ ਦੇਵਾਂ ਜੇ ਵਿਰੋਧ ਕਰ ਲਈ ਵਿਰੋਧ ਕਰਨਾ ਸਾਰਿਆਂ ਨੇ ਤੁਸੀਂ ਵੀ ਕੀਤਾ ਸੀਗਾ ਜੋ ਰਾਜਵਰਧਨ ਰਾਠੌਰ ਨੇ ਫਿਟਨੈਸ ਚੈਨਲ ਦੀ ਵੀਡੀਓ ਪਾਈ ਸੀਗੀ ਤੁਸੀਂ ਸਾਰਿਆਂ ਨੇ ਕਹੀ ਸ਼ਗੂਫਾ ਛੱਡਤਾ ਮੋਦੀ ਸਰਕਾਰ ਨੇ ਉਦੋਂ ਕਿੱਥੇ ਗਏ ਤੁਸੀਂ ਹੁਣ ਕਹਿੰਦੇ ਸੋਸ਼ਲ ਮੀਡੀਆ ਇੱਕ ਮੁਹਿੰਮ ਸਥਾਪਿਤ ਕਰ ਦੂਗਾ ਹਰਦੀਪ ਫਿਕਰਾ ਤੁਹਾਡੇ ਸਾਰਿਆਂ ਦਾ ਟੂਲ ਆਪੋ ਆਪਣੇ ਆ ਨਹੀਂ ਨਹੀਂ ਤੁਸੀਂ ਜਿਵੇਂ ਸੂਟ ਕਰਦਾ ਹੋਵੇ ਵਰਤ ਲੈਣੇ ਹੋ ਸਾਰੇ ਬਿਲਕੁਲ ਨਹੀਂ ਗੂਫ ਅਸੀਂ ਉਹ ਕਾਦੇ ਆ ਰਹੇ ਆਪਾਂ ਗਰ ਸਾਹਿਬ ਗਰ ਸਵਾਰ ਆ ਤੁਹਾਡੇ ਕੋਲ ਮੈਂ ਉਹਦੇ ਚ ਇਹ ਕਿਹਾ ਸੀਗਾ ਦੇਖੋ ਜਿਹੜੀ ਉਦੋਂ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਕਹਿੰਦਾ ਮੈਂ ਬਹੁਤ ਫਿੱਟ ਆ ਅਸੀਂ ਉਸ ਗੱਲ ਤੇ ਕਹਿੰਦੇ ਸੀ ਵੀ ਕੋਈ ਅਸੀਂ ਘੋਲ ਕਰਾਉਣਾ ਪ੍ਰਧਾਨ ਮੰਤਰੀ ਦਾ ਅਮਰੀਕਾ ਦਾ ਰਾਸ਼ਟਰਪਤੀ ਤੁਸੀਂ ਰਾਜਵਰਧਨ ਰਾਠੌਰ ਦੀ ਮੁਹਿੰਮ ਤੇ ਸਵਾਲ ਚੁੱਕੇ ਸੀਗੇ ਵੀ ਸੋਸ਼ਲ ਮੀਡੀਆ ਤੇ ਸ਼ਗੂਫਾ ਛੱਡਤਾ ਰਾਜਵਰਧਨ ਰਾਠੌਰ ਨੇ ਇੱਕ ਰਾਸ਼ਟਰਪਤੀ ਸੀ ਅਮਰੀਕਾ ਦੇ ਜਾਂ ਅਮਰੀਕਾ ਦੇ ਇੱਕ ਰਾਸ਼ਟਰਪਤੀ ਸੀ ਉਹ ਵੀਲ ਚੇਅਰ ਦੇ ਉੱਤੇ ਸੀ ਕਿਉਂਕਿ ਅਸੀਂ ਘੋਲ ਕਰਾਉਣਾ 56 ਇੰਚ ਦੀ ਛਾਤੀ ਦਾ ਅਸੀਂ ਤਾਂ ਕੰਟਰੀ ਮੈਨੇਜ ਕਰਾਉਣਾ ਹੈਗਾ ਜਿਹਦੇ ਵਾਸਤੇ ਚੰਗੇ ਦਿਮਾਗ ਦੀ ਲੋੜ ਹੈ ਆਫ ਕੋਰਸ ਸਿਹਤ ਦੀ ਵੀ ਲੋੜ ਹੈ ਪਰ ਵਿਖਾਉਣ ਦੀ ਲੋੜ ਨਹੀਂ ਹੈ ਉਹ ਕਿ ਮੈਂ ਇੰਨਾ ਭੱਜ ਲੈਣਾ ਮੈਂ ਆ ਯੋਗਾ ਕਰ ਲੈਣਾ ਅਸੀਂ ਉਸ ਗੱਲ ਨੂੰ ਰੌਲਾ ਪਾਇਆ ਠੀਕ ਹੈ ਲੇਕਿਨ ਜੇ ਉਹ ਲੋਕਾਂ ਦੀ ਸਿਹਤ ਵਾਸਤੇ ਪ੍ਰੋਗਰਾਮ ਹੁੰਦਾ ਅਸੀਂ ਸਟਨਲੀ ਉਹਦੀ ਸਪੋਰਟ ਕਰਦੇ ਠੀਕ ਹੈ ਉਹ ਤਾਂ ਪ੍ਰਧਾਨ ਮੰਤਰੀ ਦੀ ਸਿਹਤ ਵਿਖਾਉਣ ਵਾਸਤੇ ਪ੍ਰੋਗਰਾਮ ਸੀ ਤੁਸੀਂ ਇੱਕ ਉਹ ਏਟੀ ਦੀ ਗੱਲ ਕੀਤੀ ਸੀਗੀ ਉਸ ਤੋਂ ਪਹਿਲਾਂ ਤੇ ਉਹ ਜਿਹੜਾ ਇਹਨਾਂ ਦਾ ਪ੍ਰੈਸ ਰਿਲੀਜ਼ ਹੈਗਾ ਉਹਦੇ ਵਿੱਚ ਤਾਂ ਕਿਹਾ ਵੀ ਹਾਂ ਪੱਖੀ ਨਤੀਜਾ ਆ ਸੰਤੁਸ਼ਟੀ ਹੈ ਸਰਕਾਰ ਨੂੰ ਅਸੀਂ ਹੋਰ ਵੀ ਕੰਮ ਕਰਾਂਗੇ ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈਗਾ ਫਿਰ ਸਰਕਾਰ ਨੂੰ ਸੰਤੁਸ਼ਟੀ ਹੈਗੀ ਤੁਹਾਨੂੰ ਕਿਉਂ ਨਹੀਂ ਹੈਗੀ ਮੈਂ ਇਹ ਗੱਲ ਕਹਿਣਾ ਵੀ ਸਰਕਾਰਾਂ ਤਾਂ ਸੰਤੁਸ਼ਟੀ ਹਰੇਕ ਗੱਲ 'ਚ ਹੁੰਦੀ ਹੈ ਜਿਹੜੀ ਉਹ ਕਰਦੀਆਂ ਨੇ ਔਰ ਉਹਦੀ ਉਹਨਾਂ ਨੇ ਗਾਉਣ ਵੀ ਗਾਣੇ ਹੁੰਦੇ ਨੇ ਕਿਉਂਕਿ ਅੱਜ ਕੱਲ੍ਹ ਸਰਕਾਰਾਂ ਇਸ ਲੈਵਲ 'ਤੇ ਆ ਗਈਆਂ ਵੀ ਆਪਾਂ ਗਾਉਣ ਗਾਉਣਾ ਔਰ ਵਿਰੋਧ ਇਹ ਆ ਗਿਆ ਵੀ ਆਪਾਂ ਵਿਰੋਧ ਹੀ ਕਰਨਾ ਜਦਕਿ ਇਹਦੇ 'ਚ ਇੱਕ ਬੈਲੈਂਸ ਅਪਰੋਚ ਦੀ ਲੋੜ ਹੈ ਇਹਨਾਂ ਦਾ ਇਹ ਕਹਿਣਾ ਵੀ ਮੈਂ ਕਿਹਾ ਵੀ ਉਹ ਪੜ੍ਹਨ ਨਹੀਂ ਜਾਣਦੇ ਮੈਂ ਨਾਲ ਇਹ ਵੀ ਕਿਹਾ ਸੀ ਵੀ ਉਹਦੇ 'ਚ ਉਹ ਆਡੀਓ ਵਿਜ਼ੂਅਲ ਫਿਰ ਵੀ ਸੁਣ ਲੈਂਦੇ ਨੇ ਇਹ ਨਹੀਂ ਹੈ ਕਿ ਮੈਂ ਨਹੀਂ ਕਿਹਾ ਐਫਐਮ ਤੇ ਕਿੰਨੀਆਂ ਐਡ ਚੱਲਦੀਆਂ ਲੋਕ ਕਾਰ ਵੀ ਚਲਾਉਂਦੇ ਰਹਿੰਦੇ ਆ ਤੇ ਐਡਵਰਟਾਈਜ਼ਮੈਂਟ ਵੀ ਸੁਣਦੇ ਰਹਿੰਦੇ ਨਸ਼ਿਆਂ ਦੇ ਵਿਰੁੱਧ ਤੇ ਇਸੇ ਤਰ੍ਹਾਂ ਸੋਸ਼ਲ ਮੀਡੀਆ ਦਾ ਕੰਮ ਹੋਊਗਾ ਮਾੜਾ ਕੀ ਕੀਤਾ ਇਹਨੇ ਸਰਕਾਰ ਨੇ ਇਹਦੇ 'ਚ ਕੋਈ ਮਾੜਾ ਨਹੀਂ ਕੀਤਾ ਕਿੰਗਰਾ ਸਾਹਿਬ ਕੈਪਟਨ ਸਾਹਿਬ ਤੋਂ ਵੀਡੀਓ ਆਈ ਕਰ ਸੁਣਦੇ ਪਏ ਆ ਜਿਹੜੀ ਉਹਨਾਂ ਸੁਣ ਚੁੱਕੀ ਸੀ ਉਹ ਵੀ ਸੁਣਦੇ ਪਏ ਆ ਜਿਹੜੀ ਸੁਣਦੇ ਪਏ ਆ ਕਹਿੰਦੇ ਲੱਕ ਤੋੜ ਦੇਵਾਂਗਾ ਹਾਂ ਉਹ ਕਹਿੰਦਾ ਮੈਨੂੰ ਮੈਂ ਸੁਣੀ ਹੋਈ ਆ ਮੈਂ ਸੁਣੀ ਹੈ ਇੱਕ ਗੱਲ ਸੁਣੀ ਹੋਈ ਆ ਦੁਬਾਰਾ ਸੁਣੋ ਲੱਕ ਤੋੜ ਦੇਵਾਂਗੇ ਲੱਕ ਤੋੜਨ ਦਾ ਸਵਾਲ ਹੈ ਲੱਕ ਤੋੜਨ ਦੀ ਗੱਲ ਨਹੀਂ ਹੈ ਲੱਕ ਹੀ ਤੋੜ ਰਹੇ ਆ ਲੱਕ ਕਿਵੇਂ ਤੋੜੋਗੇ ਚਿੱਠੀਆਂ ਲਿਖ ਲੈ ਲੱਕ ਟੁੱਟ੾ਊਗਾ ਉਹ ਚਿੱਠੀਆਂ ਲਿਖ ਕੇ ਨਹੀਂ ਉਹ ਸਿਸਟਮ ਬਹੁਤ ਕਰਨਾ ਪਊਗਾ ਕਿਰਸਾ ਸਾਨੂੰ ਮੰਨਣਾ ਪਊਗਾ ਐਡਮਿਟ ਕਰਨਾ ਪਊਗਾ ਛੋਟਾ ਬ੍ਰੇਕ ਉੱਪਰ ਡਟ ਕਰ ਮੈਂ ਆ ਰਿਹਾ ਵਾਪਸ ਛੋਟਾ ਬ੍ਰੇਕ ਲੈ ਲੈ ਬਿਲਕੁਲ ਵਾਪਸ ਆਵਾਂਗੇ ਕੁਝ ਤਾਂ ਹਿੱਸਾ ਹੈਗਾ ਆ ਰਿਹਾ ਡਟ ਕਰ ਆ ਰਿਹਾ ਮੈਂ ਤੁਹਾਡੇ ਕੋਲ ਸੋਸ਼ਲ ਮੀਡੀਆ ਕੋਲ ਕਿਹੜੇ ਨਸ਼ੇ ਤੋੜਾ ਸਵਾਲ ਬਹੁਤ ਸਾਰੇ ਹੈਗੇ ਆ ਉਹਨਾਂ ਸਵਾਲਾਂ ਦਾ ਜਵਾਬ ਲੈਣ ਦੀ ਕੋਸ਼ਿਸ਼ ਕਰ ਰਿਹਾ ਹੈ ਪਰ ਜਦੋਂ ਸਿਆਸਤ ਹੈਗੀ ਆਪਦੇ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਦੀ ਹੈ ਤੇ ਜਦੋਂ ਸਿਆਸਤ ਤੋਂ ਸਵਾਲ ਕਰੀਏ ਕਿ ਸਿਸਟਮ ਕਿਵੇਂ ਦਰੁਸਤ ਹੋਵੇਗਾ ਉਹ ਸਿਸਟਮ ਦਾ ਜਵਾਬ ਕਿਸੇ ਕੋਲ ਨਹੀਂ ਹੈਗਾ ਇਹ ਉਹੀ ਸੋਸ਼ਲ ਮੀਡੀਆ ਜਿਹਦੇ ਤੇ ਕਿਹਾ ਜਾਂਦਾ ਹੈ ਕਿ ਨੌਜਵਾਨ ਆ ਸਾਡਾ ਜਿਹੜਾ ਉਹ ਸੋਸ਼ਲ ਮੀਡੀਆ ਦੇਖਦੇ ਕਰ ਦੀ ਅੱਖਾਂ ਖਰਾਬ ਕਰੀ ਜਾਂਦਾ ਅਸੀਂ ਪੰਜਾਬ 'ਚ ਗੱਲ ਕਰਦੇ ਹਾਂ ਮਿਸ਼ਨ ਤੰਦਰੁਸਤ ਪੰਜਾਬ ਮੈਨੂੰ ਇੱਕ ਸਮਝ ਨਹੀਂ ਆ ਰਹੀ ਵੀ ਇਹ ਮੀਡੀਆ ਸੋਸ਼ਲ ਮੀਡੀਆ ਜ਼ਰੀਏ ਅਸੀਂ ਯੂਥ ਨੂੰ ਕਿਹੜੇ ਪਾਸੇ ਲਾਉਣ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ ਜੇ ਸੋਸ਼ਲ ਮੀਡੀਆ ਜ਼ਰੀਏ ਹੀ ਜਾਗਰੂਕਤਾ ਆਉਣੀ ਹੈਗੀ ਆ ਫਿਰ ਸਾਰੇ ਫੇਸਬੁੱਕ ਅਕਾਊਂਟ ਖੋਲ੍ਹ ਲਓ ਜਿਨ੍ਹਾਂ ਦੇ ਨਹੀਂ ਖੁੱਲ੍ਹੇ ਅਤੇ ਜਿਨ੍ਹਾਂ ਦੇ ਖੁੱਲ੍ਹੇ ਹੋਏ ਆ ਉਹ ਅੱਜ ਤੋਂ ਹੀ ਕੰਪੇਨ ਸ਼ੁਰੂ ਕਰ ਦਿਓ ਜੇ ਕੰਪੇਨ ਨਾਲ ਹੀ ਚੀਜ਼ਾਂ ਖਤਮ ਹੋਣੀਆਂ ਸ਼ੁਰੂ ਹੋ ਜਾਂਦੀਆਂ ਤੇ ਫਿਰ ਸੋਸ਼ਲ ਮੀਡੀਆ ਤੇ ਹੀ ਸਰਕਾਰ ਚੱਲਦੀ ਸਿਸਟਮ ਨਾ ਕੋਈ ਚਲਾਉਂਦਾ ਸਰਕਾਰ ਨੂੰ ਬ੍ਰੇਕ ਤੋਂ ਵਾਪਸ ਆ ਰਹੇ ਕਿ ਨਸ਼ਾ ਮੁਕਤ ਪੰਜਾਬ ਲਈ ਗੂਗਲ ਤੇ ਫੇਸਬੁੱਕ ਤੋਂ ਕੈਪਟਨ ਦੇ ਮਦਦ ਮੰਗਣ ਦੇ ਮਾਇਨੇ ਕੀ ਡਾਟ ਪਹਿਲਾਂ ਕਰੋ ਤੁਸੀਂ ਪਹਿਲਾਂ ਆਪਣੀ ਗੱਲ ਪੂਰੀ ਕਰੋ ਮੈਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਇੱਕ ਤਾਂ ਇਹ ਵੀ ਤਾਂ ਸਭ ਨੂੰ ਪਤਾ ਵੀ ਸੋਸ਼ਲ ਮੀਡੀਆ ਤੇ ਆਡੀਓ ਵੀ ਹੈ ਵਿਜ਼ੂਅਲ ਵੀ ਹੈ ਇਹ ਤਾਂ ਕਿਸੇ ਅਨਪੜ੍ਹ ਨੂੰ ਵੀ ਪਤਾ ਇਹ ਉਸ ਨੂੰ ਕਾਊਂਟਰ ਜਾ ਕਰਨਾ ਇਹਦਾ ਇਹ ਤਾਂ ਵੀ ਪਤਾ ਲੱਗਦਾ ਵੀ ਸਾਡਾ ਐਟੀਟਿਊਡ ਕਿਹੋ ਜਿਹਾ ਹੋ ਗਿਆ ਦੂਜਾ ਐਟੀਟਿਊਡ ਵਰ ਥ੍ਰੈਟਨਿੰਗ ਟਾਈਪ ਦੀ ਲੈਂਗੁਏਜ ਵਰਤਣਾ ਇਹ ਕੋਈ ਬਹੁਤ ਅੱਛਾ ਐਟੀਟਿਊਡ ਨਹੀਂ ਹੁੰਦਾ ਤੁਸੀਂ ਬੈਠੋ ਪੈਨਲਿਸਟ ਤੁਹਾਡਾ ਇੱਕ ਮਤਭੇਦ ਹੈ ਮੇਰਾ ਮਤਭੇਦ ਹੈ ਕਾਂਗਰਸ ਦੀ ਟੋਟਲ ਅਪਰੋਚ ਨਾਲ ਮੇਰਾ ਮਤਭੇਦ ਹੈ ਹਾਲਾਂਕਿ ਮੈਂ ਕਹਿਣਾ ਵੀ ਇਹ ਕੁਝ ਕੰਮ ਕਰੇਗੀ ਪਰ ਇਹ ਨਸ਼ੇ ਨਹੀਂ ਬੰਦ ਕਰ ਸਕੇਗੀ ਕਿਉਂਕਿ ਅਪਰੋਚ ਟੌਪ ਡਾਊਨ ਹੈ ਨੰਬਰ 1 ਨਸ਼ੇ ਥੱਲੇ ਨੇ ਜ਼ਿਆਦਾ ਨੰਬਰ 2 ਇਹ ਸਾਰੀਆਂ ਘੜੀਆਂ ਘੜਾਈਆਂ ਤਰੀਕੇ ਨੇ ਪਹਿਲਾਂ ਹਿੰਦੁਸਤਾਨ 'ਚ ਬਹੁਤ ਜ਼ਿਆਦਾ ਅਨਪੜ੍ਹਤਾ ਸੀ ਹਰੇਕ ਜੀ ਇੱਕ ਨੂੰ ਇੱਕ ਪੜ੍ਹਾ ਦੇ ਐਂ ਚੇਨ ਬਣਾ ਲਓ ਫਲਾਣਾ ਕਰੋ ਕੁਛ ਨਹੀਂ ਹੋਇਆ ਜਦ 1990 'ਚ ਆ ਕੇ ਨੈਸ਼ਨਲ ਟ੍ਰੇਸੀ ਮਿਸ਼ਨ ਨੇ ਪੂਰੇ
ਜਾਂ ਕੋਈ ਕੈਂਸਰ ਦੀ ਨਿਸ਼ਾਨੀ ਹੈ 12 ਨਿਸ਼ਾਨੀਆਂ ਸੀ ਜਾਂ ਘਰ 'ਚ 5 ਸਾਲ ਦੀ ਡੈਥ ਹੋਈ ਹੈ ਉਹਦੇ 60 ਇੰਡੀਕੇਟਰ ਵੱਖਰੇ ਭਰੇ ਨੇ ਹਰੇਕ ਦੇ ਰੋਜ਼ ਦਾ ਰੋਜ਼ ਡਾਟਾ ਟ੍ਰਾਂਸਫਰ ਹੁੰਦਾ ਸੀ ਕਿਉਂਕਿ ਉਹਦੇ 'ਚ 45,000 ਵਰਕਰ ਇਨਵੋਲਵ ਕਰਕੇ ਉਹਦੇ 'ਚ ਆਮ ਜਨਤਾ ਨੂੰ ਇਨਵੋਲਵ ਕਰਕੇ ਜਦ ਤੱਕ ਤੁਸੀਂ ਜਨਤਾ ਨੂੰ ਇਨਵੋਲਵ ਨਹੀਂ ਕਰਦੇ ਤੁਹਾਡੀ ਕੋਸਟ ਵੀ ਵੱਧਦੀ ਹੈ ਤੁਹਾਡਾ ਬਿਊਰੋਕਰੇਟਿਕ ਸਟਾਈਲ ਰਹਿਣਾ ਤੁਹਾਡਾ ਕੋਰਸਰ ਸਟਾਈਲ ਰਹਿਣਾ ਜਿਹੜੇ ਨਸ਼ੇ ਨੇ ਜਿੱਥੇ ਨਸ਼ੇ ਹੋ ਰਹੇ ਨੇ ਜਿੱਥੇ ਪਿੰਡਾਂ ਜਿੰਨੀਆਂ ਡੈਥਸ ਹੋਈਆਂ ਨੇ ਜਿਹੜੇ ਪਿੰਡਾਂ ਦੇ ਵਿੱਚ 62% ਆਬਾਦੀ ਰਹਿ ਰਹੀ ਹੈ ਜਿਹੜੇ 5,000 ਤੋਂ ਘੱਟ 'ਚ ਗੁਜ਼ਾਰਾ ਕਰ ਰਹੇ ਨੇ ਜਿਨ੍ਹਾਂ ਦੇ ਕੋਲ ਆਮਦਨ ਨਹੀਂ ਹੈ ਤੁਸੀਂ ਨੌਜਵਾਨ ਦਾ ਸੁਪਨਾ ਮਾਰਤਾ ਜਿਹੜੀ ਮਰਜ਼ੀ ਸਰਕਾਰ ਆਈ ਹੈ ਉਹਨੂੰ ਅੱਜ ਸੁਪਨਾ ਨਹੀਂ ਦਿਖਦਾ ਉਹ ਕੀ ਕਰਦਾ ਫਿਰ ਨਸ਼ਿਆਂ 'ਚ ਜਾਂਦਾ ਉਹ ਕੋਈ ਹੋਰ ਕਿਸੇ ਬਾਬਿਆਂ ਦੇ ਪਿੱਛੇ ਲੱਗ ਜਾਂਦਾ ਉਹ ਕੋਈ ਗੈਂਗਸਟਰ ਬਣ ਜਾਂਦਾ ਜਾਂ ਫਿਰ ਉਹ ਬਾਹਰ ਉਡਾਰੀ ਮਾਰਦਾ ਉਹ ਕਰੇਗੀ ਤੁਸੀਂ ਸੁਪਨੇ ਮਾਰਤੇ ਲੋਕਾਂ ਦੇ ਇਹ ਅੱਜ ਤੱਕ ਇਹ ਸਰਕਾਰ ਨੇ 2 ਸਾਲ ਦੇ ਵਿੱਚ ਨੌਜਵਾਨ ਦਾ ਸੁਪਨਾ ਜਗਾਉਣ ਵਾਸਤੇ ਕੀ ਕਰਿਆ ਉਹ ਜੇ ਪਤਾ ਲੱਗ ਜੇ ਤਾਂ ਮੈਨੂੰ ਲੱਗਦਾ ਫਿਰ ਕੁਛ ਨਾ ਕੁਛ ਹੋਏਗਾ ਠੀਕ ਹੈ ਹਰਦੀਪ ਕਿੰਗਰਾ ਇਹ ਮੁੱਖ ਮੰਤਰੀ ਸਾਹਿਬ ਹੀ ਜਦੋਂ ਸਨਅਤਕਾਰਾਂ ਨਾਲ ਬੈਠਕ ਕਰਦੇ ਆ ਉਦੋਂ ਇਹ ਕਹਿੰਦੇ ਆ ਕਿ ਰੁਜ਼ਗਾਰ ਮਿਲੇਗਾ ਬੇਰੁਜ਼ਗਾਰੀ ਹੀ ਨਸ਼ੇ ਦੀ ਵਜ੍ਹਾ ਹੈ ਕਿ ਇਹ ਮੁੱਖ ਮੰਤਰੀ ਸਾਹਿਬ ਦਾ ਬਿਆਨ ਹੈਗਾ ਜੇ ਤੁਸੀਂ ਸੁਣਿਆ ਹੋਵੇ ਤਾਂ ਕਿੰਗਰਾ ਸਾਹਿਬ ਹੁਣ ਬੇਰੁਜ਼ਗਾਰੀ ਨਸ਼ੇ ਦੀ ਵੱਡੀ ਵਜ੍ਹਾ ਹੈਗੀ ਆ ਤੁਹਾਨੂੰ ਵੀ ਪਤਾ ਉਹ ਜਿਹੜਾ ਸੁਪਨਾ ਹੈ ਜਿਹੜਾ ਰੁਜ਼ਗਾਰ ਵਾਲਾ ਸੁਪਨਾ ਤੁਸੀਂ ਦਿਖਾਇਆ ਸੀਗਾ ਉਹ ਸੁਪਨਾ ਕਿਵੇਂ ਪੂਰਾ ਹੋਊਗਾ ਨਾ ਤਾਂ ਕੇਂਦਰ ਸਰਕਾਰ ਪੂਰਾ ਕਰ ਪਾ ਰਹੀ ਹੈ ਨਾ ਤੁਸੀਂ ਕਰ ਪਾ ਰਹੇ ਹੋ ਇੱਕ ਬਿਆਨ ਮੇਰੇ ਨਾਲ ਹੋਰ ਵੀ ਸੁਣ ਲਓ ਇੱਕ ਬਿਆਨ ਹੋਰ ਵੀ ਨਾਲ ਪਿੱਛੇ ਆ ਚੁੱਕਿਆ ਹੈਗਾ ਗਡਕਰੀ ਸਾਹਿਬ ਦਾ ਕਿ ਨੌਕਰੀਆਂ ਤਾਂ ਹੈ ਹੀ ਨਹੀਂ ਦੇਖੋ ਮੈਂ ਤੁਹਾਨੂੰ ਦੱਸਦਾਗਾ ਨਸ਼ੇ ਜਿਹੜੇ ਹੈ ਉਹਦਾ ਬੇਰੁਜ਼ਗਾਰੀ ਨਾਲ ਸੰਬੰਧ ਜ਼ਰੂਰ ਹੈ ਪਰ ਨਿਰਾਪੁਰਾ ਬੇਰੁਜ਼ਗਾਰੀ ਨਾਲ ਸੰਬੰਧ ਨਹੀਂ ਹੈ ਮੈਂ ਇਹੋ ਜਿਹੇ ਲੋਕਾਂ ਨੂੰ ਜਾਣਦਾ ਜਿਹੜੇ ਫਿਲਮ ਇੰਡਸਟਰੀ 'ਚ ਬਹੁਤ ਵੱਡੇ ਵੱਡੇ ਐਕਟਰ ਸੀ ਉਹ ਨਸ਼ੇ ਦਾ ਸ਼ਿਕਾਰ ਹੋਏ ਆ ਜਿਨ੍ਹਾਂ ਕੋਲ 24 ਘੰਟੇ ਕੰਮ ਸੀ ਮੈਂ ਆਪਦੇ ਘਰ 'ਚ ਇਹੋ ਜਿਹੇ ਲੋਕਾਂ ਨੂੰ ਜਾਣਦਾ ਜਿਨ੍ਹਾਂ ਦੇ ਇਕੱਲੇ ਮੁੰਡੇ 50-50, 60-60 ਕਿੱਲੇ ਦੇ ਮਾਲਕ ਓਵਰਡੋਜ਼ ਨਾਲ ਮਰ ਗਏ ਉਹਨਾਂ ਨੂੰ ਕੋਈ ਰੁਜ਼ਗਾਰ ਦੀ ਕਮੀ ਨਹੀਂ ਸੀ ਰੁਜ਼ਗਾਰ ਨਾ ਹੋਣਾ ਕਿੰਗਰਾ ਸਾਹਿਬ ਤੁਸੀਂ ਉਹਨਾਂ ਨੂੰ ਜਾਣਦੇ ਹੋ ਜੇ ਹੁਣ ਚੇਨ ਬਣਾਉਣੀ ਹੈਗੀ ਆ ਚੇਨ ਉਦੋਂ ਵੀ ਬਣ ਸਕਦੀ ਤੁਸੀਂ ਉਹਨਾਂ ਨੂੰ ਬਚਾ ਲੈਂਦੇ ਹੋ ਕਿਉਂ ਮਰ ਗਏ ਨਾ ਕਰੋ ਦੇਖੋ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਨਾ ਤੁਸੀਂ ਇਹ ਕਹਿ ਰਹੇ ਹੋ ਕਿ ਇਹ ਤਾਂ ਬੇਰੁਜ਼ਗਾਰੀ ਦੇਖੋ ਆਹ ਡਾਕਟਰ ਸਾਹਿਬ ਕੋਲੇ ਬੈਠੇ ਆ ਚਲੋ ਮੈਡੀਕਲ ਕਾਲਜਾਂ ਚੱਲਦੇ ਆ ਬਣਨ ਵਾਲੇ ਡਾਕਟਰ ਨਸ਼ਾ ਕਰਦੇ ਆ ਬਣੇ ਡਾਕਟਰ ਨਸ਼ਾ ਕਰਦੇ ਆ ਇੰਜੀਨੀਅਰ ਨਸ਼ਾ ਕਰ ਰਹੇ ਆ ਪੁਲਿਸ ਵਾਲੇ ਨੌਕਰੀ ਤੇ ਲੱਗੇ ਹੋਏ ਨਸ਼ਾ ਕਰ ਰਹੇ ਤੁਸੀਂ ਬੇਰੁਜ਼ਗਾਰੀ ਨਾਲ ਜੋੜੋ ਨਾ ਇਹਨੂੰ ਬੇਰੁਜ਼ਗਾਰੀ ਕਾਰਨ ਜ਼ਰੂਰ ਹੈ ਮੈਂ ਮੰਨਦਾ ਇਸ ਗੱਲ ਨੂੰ ਪਰ ਬੇਰੁਜ਼ਗਾਰੀ ਇਕੱਲਾ ਕਾਰਨ ਨਹੀਂ ਹੈ ਕਿੰਗਰਾ ਸਾਹਿਬ ਤੁਸੀਂ ਗੱਲ ਕਰ ਰਹੇ ਹੋ ਪੁਲਿਸ ਵਾਲੇ ਨਸ਼ਾ ਕਰਦੇ ਆ ਇੰਜੀਨੀਅਰ ਨਸ਼ਾ ਕਰਦੇ ਆ ਡਾਕਟਰ ਨਸ਼ਾ ਕਰਦੇ ਮੈਂ ਪੁੱਛਦਾ ਕਿਉਂ ਕਰਦੇ ਮੇਰਾ ਸਵਾਲ ਸੁਣ ਲਓ ਕਿੰਗਰਾ ਸਾਹਿਬ ਤੁਸੀਂ ਕਹਿ ਰਹੇ ਹੋ ਬੇਰੁਜ਼ਗਾਰੀ ਪੂਰੀ ਵਜ੍ਹਾ ਨਹੀਂ ਹੈਗੀ ਪੂਰੀ ਵਜ੍ਹਾ ਨਹੀਂ ਹੈ ਠੀਕ ਹੈ ਇੱਕ ਵਜ੍ਹਾ ਹੈ ਜੇ ਇਹਨਾਂ ਡਾਕਟਰਾਂ ਨੇ ਹੀ ਸਾਨੂੰ ਨਸ਼ਾ ਮੁਕਤ ਕਰਨਾ ਹੈਗਾ ਉਹ ਵੀ ਨਸ਼ਾ ਕਰਦੇ ਆ ਇਸ ਪੁਲਿਸ ਨੇ ਹੀ ਕਾਨੂੰਨ ਨੂੰ ਇਨਫੋਰਸ ਕਰਨਾ ਹੈ ਉਹ ਵੀ ਨਸ਼ਾ ਕਰਦੇ ਆ ਇੱਕ ਮਿੰਟ ਸੁਣ ਲਓ ਕਿੰਗਰਾ ਸਾਹਿਬ ਸਵਾਲ ਸੁਣੋ ਤੁਹਾਡਾ ਸਵਾਲ ਹੀ ਹੈ ਇਹ ਕਿੰਗਰਾ ਸਾਹਿਬ ਉਹ ਸਾਰੇ ਨਸ਼ਾ ਕਰਦੇ ਫਿਰ ਤੁਹਾਡੀ ਮੁਹਿੰਮ ਕਿਸ ਲਈ ਹੈ ਦੱਸੋ ਦੇਖੋ ਮੁਹਿੰਮ ਜਿਹੜੀ ਹੈ ਇਹ ਚੱਲਦੀ ਹੁੰਦੀ ਹੈ ਕਿਸੇ ਵੀ ਕੁਰੀਤੀ ਨੂੰ ਠੱਲ ਪਾਉਣ ਵਾਸਤੇ ਕੁਰੀਤੀ ਨੂੰ ਠੱਲ ਕਈ ਕਿਸਮ ਦੀ ਪਾਈ ਜਾਂਦੀ ਹੈ ਜਦੋਂ ਤੁਸੀਂ ਆਪਣੇ ਨੌਜਵਾਨ ਨੂੰ ਐਮਪਾਵਰ ਕਰੋਗੇ ਸਸ਼ਕਤ ਕਰੋਗੇ ਨਾ ਕਰਨ ਵਾਸਤੇ ਅਸੀਂ ਸਬਜ਼ੀ ਦੀ ਦੁਕਾਨ 'ਤੇ ਜਾਂਦੇ ਹਾਂ ਕਿ ਅਸੀਂ ਸਾਰੀ ਦੁਕਾਨ ਲੈ ਆਉਂਦੇ ਹਾਂ ਜਿਹੜੀ ਸਬਜ਼ੀ ਚੰਗੀ ਲੱਗਦੀ ਉਹ ਲੈ ਕੇ ਆਉਂਦੇ ਹਾਂ ਬਾਕੀ ਛੱਡੇ ਆਉਂਦੇ ਹਾਂ ਸਾਨੂੰ ਨਾ ਕਰਨੀ ਜਿਹੜੀ ਉਹ ਨੌਜਵਾਨ ਨੂੰ ਸਿਖਾਉਣੀ ਪਏਗੀ ਸੋ ਦੈਟ ਸਬਸਟੈਂਸ ਆਫ ਯੂਜ਼ ਨੂੰ ਉਹ ਨਾ ਕਹਿ ਸਕਣ ਰਸਮ ਮਨਜੀਤ ਸਿੰਘ ਜਿੰਨਾ ਚਿਰ ਨਾ ਨਹੀਂ ਕਹਿਣਾ ਸਿੱਖਦੇ ਉਹਨਾਂ ਚਿਰ ਨਸ਼ੇ ਦਾ ਜਿਹੜਾ ਨਾ ਉਹ ਰੋਕਣਾ ਬਹੁਤ ਮੁਸ਼ਕਲ ਹੈ ਰਸਮ ਮਨਜੀਤ ਸਿੰਘ ਇਹ ਸਾਰੀਆਂ ਗੱਲਾਂ ਸਾਰੇ ਟੂਲ ਹੈ ਠੀਕ ਰਸਮ ਮਨਜੀਤ ਸਿੰਘ ਕੋਈ ਸਿਰ ਪੈਰ ਨਹੀਂ ਕਰਦਾ ਕਿਤੇ ਡਾਕਟਰ ਦੇ ਨਸ਼ੇ ਤੋਂ ਲੈ ਕੇ ਟੀਚਰ ਦੇ ਨਸ਼ੇ ਤੋਂ ਲੈ ਕੇ ਸਬਜ਼ੀ ਮੰਡੀ ਤੱਕ ਪਹੁੰਚ ਗਏ ਇੱਕ ਮਿੰਟ ਜਸਟਿਸ ਸਾਹ ਪਤਾ ਲੱਗ ਰਿਹਾ ਹੈ ਕਿ ਇਹਨਾਂ ਕੋਲ ਕੋਈ ਕੰਕਰੀਟ ਪਲਾਨ ਹੀ ਨਹੀਂ ਹੈ ਆ ਪਲਾਨ ਦਾ ਹਿੱਸਾ ਹੈ ਕੰਕਰੀਟ ਦਾ ਠੀਕ ਹੈ ਹੋਰ ਕੰਕਰੀਟ ਪਲਾਨ ਹੈ ਕਿਹੜਾ ਹਿੱਸਾ ਹੁੰਦਾ ਸਾਰੇ ਇੰਨੇ ਨਸ਼ੇ 'ਚ ਗਏ ਠੀਕ ਹੈ ਪ੍ਰਸਮ ਜੀ ਸਿੰਘ ਹੁਣ ਸਾਨੂੰ ਬਸ ਨਹੀਂ ਮੈਂ ਇਹ ਕਿਹਾ ਸੀ ਇੱਕ ਮਿੰਟ ਠੀਕ ਮੈਂ ਕੁਆਲੀਫਾਈ ਕਰਦਾ ਨਹੀਂ ਠੀਕ ਹੈ ਬੇਰੁਜ਼ਗਾਰੀ ਇਕੱਲਾ ਕਾਰਨ ਨਹੀਂ ਹੈ ਠੀਕ ਹੈ ਬੇਰੁਜ਼ਗਾਰੀ ਇੱਕ ਕਾਰਨ ਠੀਕ ਹੈ ਤੁਹਾਡੀ ਗੱਲ ਲੈ ਲਈ ਤੁਸੀਂ ਉਹਨੂੰ ਇਕੱਲਾ ਹੀ ਕਾਰਨ ਦੱਸੀ ਜਾਂਦੇ ਹੋ ਜੀ ਸਿੰਘ ਤੁਸੀਂ ਬਹੁਤ ਬੁੱਧੀਜੀਵੀ ਹੋ ਫਿਰ ਨੌਕਰੀ ਪੇਸ਼ੇ ਵਾਲੇ ਕਿਉਂ ਨਸ਼ਾ ਕਰਦੇ ਨੇ ਜੀ ਸਿੰਘ ਸੋਸ਼ਲ ਮੀਡੀਆ ਤੇ ਇੱਥੇ ਬੜੀ ਚਰਚਾ ਹੁੰਦੀ ਹੈ ਤੁਸੀਂ ਵੀ ਇੱਥੇ ਆ ਕੇ ਬੜਾ ਜ਼ੋਰ ਜ਼ੋਰ ਲਾ ਕੇ ਬੋਲਦੇ ਹੋ ਵੀ ਮੇਰਾ ਤਾਂ ਮੁੰਡਾ ਆਪ ਸੋਸ਼ਲ ਮੀਡੀਆ ਦੇ ਵਿੱਚ ਗਲਤਾਨ ਹੋ ਗਿਆ ਮੇਰੇ ਸੋਸ਼ਲ ਮੀਡੀਆ ਤੇ ਮੁੱਖ ਮੰਤਰੀ ਬਣ ਗਏ ਸੀ ਇਹ ਇੱਕ ਮਿੰਟ ਸੁਣ ਲਓ ਮੇਰੇ ਆਸ-ਪਾਸ ਜਿੰਨੇ ਮੁੰਡੇ ਹੈ ਕਿ ਉਹ ਵੀ ਸੋਸ਼ਲ ਮੀਡੀਆ ਤੇ ਮੁੰਡੇ ਕੁੜੀਆਂ ਲੱਗੇ ਪਏ ਹੈ ਕਿ ਸੋਸ਼ਲ ਮੀਡੀਆ ਤਾਂ ਆਪ ਐਡਿਕਸ਼ਨ ਹੋ ਗਈ ਹੈ ਉਹਦੇ ਥਰੂ ਅਸੀਂ ਡੀ ਐਡਿਕਟ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਆ ਮੈਨੂੰ ਇਹ ਤਰਕ ਥੋੜਾ ਸਮਝਾਓ ਪ੍ਰਸਮ ਜੀ ਸੋ ਚਲੋ ਡੀ ਐਡਿਕਟ ਥਰੂ ਚਲੋ ਤੁਸੀਂ ਪਾਵਰ ਕਰਨਾ ਤੁਸੀਂ ਨੋ ਟੂ ਦਾ ਸਬਸਟੈਂਸ ਚਲੋ ਇੰਪਾਵਰ ਕਰਨਾ ਜੀ ਦੱਸੋ ਉਹਦੇ ਥਰੂ ਕਰਨਾ ਕਿੰਗਰਾ ਜੀ ਹਾਂ ਸੋਸ਼ਲ ਮੀਡੀਆ ਤੇ ਦੋ ਧਾਰੀ ਤਲਵਾਰ ਹੈ ਉਹਨਾਂ ਨੇ ਆਪ ਹੀ ਕਿਹਾ ਆ ਤੇ ਇਹਦਾ ਕਿਤੇ ਮਤਲਬ ਦੇਖੋ ਇਸ ਵੇਲੇ ਮੈਨੂੰ ਜਿਹੜਾ ਪਰਸਨਲ ਜਿੰਨਾ ਕੁ ਮੈਂ ਦੇਖ ਰਿਹਾ ਉਹਦਾ ਫਾਇਦੇ ਨਾਲੋਂ ਨੁਕਸਾਨ ਯੂਥ ਨੂੰ ਜ਼ਿਆਦਾ ਕਿਉਂਕਿ ਡਿਸਟਰੈਕਟਿੰਗ ਹੈਗਾ ਕੰਸੈਂਟਰੇਸ਼ਨ ਨਹੀਂ ਬਣ ਰਹੀ ਉਹਨਾਂ ਨੂੰ ਹੋਲਿਸਟਿਕ ਪਿਕਚਰ ਨਹੀਂ ਸਮਝ ਪੈ ਰਹੀ ਉਹ ਗੂਗਲ ਜਿਹੜਾ ਉਹਨਾਂ ਦਾ ਇੱਕ
मैजिक बन गया है जिदे राही वो सारी इनफॉर्मेशन लेंदे जिहड़ी कि पीस मील हुंदी आ किताबां पढ़न दा ते पहले यूथ विचों एक रीति रिवाज ही खत्म हो रहा और यूनिवर्सिटी तक नहीं हैगा इह गल इक रही कला दे जमाने च सुनना सुनना सुनन दी शक्ति वधनी चाहीदी है। ठीक है सर तुसी गल सुनन वाली आ गई किंगरा साहब दी दूजी एक मिनट प्रश्न किंगरा साहब दा जिहड़ा आर्गूमेंट आ इंजीनियर डॉक्टर सारे पैसे वाले जिन्ना ज्यादा पैसा उन्ना ज्यादा नशा कर रहे हैं उहदे च एक लैवल ते दम जरूर हैगा आ देखो कर रहे अमीर भी कर रहे गरीब भी कर रहे पर इहदा मतलब इन्हां इह उह क्यों कर रहे उहदा मैं दस दिंदा क्योंकि जो क्राइसिस आउंदा मॉडर्नाइजेशन का मार्केट का कंज्यूमरिज्म का जिहड़ा खपतकारी का जिहड़ा ये सारी मानसिक बीमारियां दूसरियां लगियां होईयां उहदे च सब कुछ हुंदियां होईयां भी बंदे दुखी हैगे आ ਸਗੋਂ ਜਿਹੜੇ ਦੁਖੀ ਹੈ ਉਹ ਤੇ ਕਈ ਵਾਰੀ ਸੁਖੀ ਆ ਕਿਉਂਕਿ ਮਾਨਸਿਕ ਬਿਮਾਰੀ ਲੱਗੀ ਕਿਵੇਂ ਪ੍ਰਸਾਦ ਮਨਜੀਤ ਸਿੰਘ ਲੱਗੀ ਕਿਵੇਂ ਮਾਨਸਿਕ ਬਿਮਾਰੀ ਕਿੰਨੇ ਸਾਨੂੰ ਡਿਪਰੈਸ਼ਨ ਚ ਪਾਇਆ ਬਿਲਕੁਲ ਸਾਡੇ ਸਵਾਲ ਨਹੀਂ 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 ਇਸ ਕਰਕੇ ਕਿਉਂਕਿ ਕਿਉਂਕਿ ਐਸ ਮੰਡੀਕਰਨ ਨੇ ਜਿਹੜਾ ਓਵਰ ਮੰਡੀਕਰਨ ਹਾਈਪਰ ਮੰਡੀਕਰਨ ਸਾਡੀ ਸਮਾਜ ਦਾ ਹੋ ਗਿਆ ਉਹ ਚ ਪਰਿਵਾਰ ਟੁੱਟਿਆ ਉਹ ਚ ਸਮਾਜ ਮੰਡੀਕਰਨ ਲੈ ਕੇ ਕੌਣ ਆਇਆ ਪ੍ਰਸਾਦ ਮਨਜੀਤ ਸਿੰਘ ਮੰਡੀਕਰਨ ਲੈ ਕੇ ਕੌਣ ਆਇਆ ਉਹ ਦੇਖੋ ਉਹ ਸਾਡੇ ਇਕੱਲੇ ਦੇਸ਼ ਦਾ ਨਹੀਂ ਪਹਿਲਾਂ ਵੀ ਨਸ਼ੇ ਸੀ ਉਹ ਪੂਰੀ ਦੁਨੀਆ ਦਾ ਇੱਕ ਮਹਾਨ ਆ ਮੇਰੇ ਖਿਆਲ ਉਸ ਨੂੰ ਵੱਡੇ ਪੱਧਰ ਤੇ ਜੇ ਕੋਈ ਰੋਕ ਸਕੀਏ ਹਿੱਪੀਜ਼ਮ ਵਾਜ਼ ਵਨ ਰਿਸਪੌਂਸ ਹਿੱਪੀਜ਼ਮ ਇੱਕ ਉਹਦਾ ਉਹਨੂੰ ਉਹਦੀ ਨਿਗੇਸ਼ਨ ਦਾ ਰਿਸਪੌਂਸ ਸੀ ਇਸ ਤਰੀਕੇ ਨਾਲ ਅਲੱਗ ਅਲੱਗ ਆਰਟ ਵਿੱਚ ਲਿਟਰੇਚਰ ਦੇ ਵਿੱਚ ਮੂਵਮੈਂਟਾਂ 'ਚ ਈਵਨ ਪੋਲਿਟਿਕਸ ਵਿੱਚ ਇਹਦੇ ਜਵਾਬ ਹੈਗੇ ਆ ਪਰ ਉਹ ਇਸ ਗੱਲ ਦਾ ਕਿ ਘਰ ਕਿਵੇਂ ਬਚਾਉਣੇ ਆ ਪਰਿਵਾਰ ਕਿਵੇਂ ਬਚਾਉਣੇ ਆ ਸਮਾਜ ਕਿਵੇਂ ਬਚਾਉਣਾ ਜਿਹੜਾ ਟੁੱਟਦਾ ਜਾ ਰਿਹਾ ਜਿਹਦੇ 'ਚ ਬੰਦਾ ਇਕੱਲਾ ਪੈਂਦਾ ਜਾ ਰਿਹਾ ਅਤੇ ਜਿਹਦੇ 'ਚ ਫਰਸਟ੍ਰੇਸ਼ਨ 'ਚ ਵੀ ਨਸ਼ੇ ਹੁੰਦੇ ਆ ਉਹ ਇੱਕ ਵੱਡਾ ਸਵਾਲ ਹੈਗਾ ਉਹ ਕੈਪਟਨ ਸਾਹਿਬ ਦੇ ਵੱਸ ਦੀ ਗੱਲ ਠੀਕ ਹੈ ਜਸੇ ਸਿੰਘ ਮੈਂ ਇਹ ਤਾਂ ਸੁਣਿਆ ਸੀਗਾ ਕਿ ਸੋਸ਼ਲ ਮੀਡੀਆ ਸਰਕਾਰਾਂ ਬਣਾ ਦਿੰਦਾ ਤੁਹਾਡੀ ਵੀ ਸਰਕਾਰ ਆਈ ਹੈ ਸੋਸ਼ਲ ਮੀਡੀਆ ਤੋਂ ਆਈ ਹੈ ਅਤੇ ਸੋਸ਼ਲ ਮੀਡੀਆ ਇਸ ਮੁਹਿੰਮ ਦੇ ਵਿੱਚ ਯੋਗਦਾਨ ਤਾਂ ਪਾ ਸਕਦਾ ਅਤੇ ਮੈਂ ਤਾਂ ਪਹਿਲੇ ਦੂਜੇ ਸੈਗਮੈਂਟ 'ਚ ਹੀ ਇਹ ਗੱਲ ਕਹਿਤੀ ਸੀਗੀ ਕਿ ਇਸ ਵੇਲੇ ਤਾਂ ਕੋਈ ਵੀ ਸਟੈਪ ਲਓਗੇ ਕਿਸੇ ਵੀ ਸਟੈਪ ਨੂੰ ਅਸੀਂ ਮਤਲਬ ਓਬਜੈਕਟ ਨਹੀਂ ਕਰਨਾ ਠੀਕ ਹੈ ਇਹ ਤਾਂ ਮਤਲਬ 110% ਹੈ ਪਰ ਤੁਹਾਡੀ ਇੰਟੈਂਸ਼ਨ ਤੁਹਾਡੀ ਸੀਰੀਅਸਨੈਸ ਪਤਾ ਲੱਗਦੀ ਹੈ ਉਹ ਤੁਸੀਂ ਸਟੈਪ ਜੋ ਲਿਆ ਉਹਦੇ ਬਾਰੇ ਤੁਸੀਂ ਕੀ ਸੋਚਿਆ ਹੁਣ ਇਹਦੇ 'ਚ ਇੱਕ ਲੈਟਰ ਲਿਖਤੀ ਠੀਕ ਹੈ ਉਹ ਇਹ ਲਿਖਿਆ 9 ਤਰੀਕ ਦੀ 15 ਤਰੀਕ ਨੂੰ ਰਿਲੀਜ਼ ਕਰਤੀ ਠੀਕ ਹੈ ਤੁਸੀਂ ਇਸ ਤੋਂ ਪਹਿਲਾਂ ਇਹਦੇ 'ਚ ਇਸ ਲੈਟਰ 'ਚ ਕੀ ਲਿਖਿਆ ਕਿ ਤੁਹਾਨੂੰ ਕਿਸ ਟਾਈਪ ਦੀ ਹੈਲਪ ਚਾਹੀਦੀ ਹੈ ਕੋਈ ਕੰਕਰੀਟ ਕੁਝ ਪਲਾਨ ਦਿੱਤਾ ਉਹਨਾਂ ਨੇ ਕੁਛ ਨਹੀਂ ਮਾਦਾ ਰੱਖੋ ਸੁਣਨ ਦਾ ਦੇਖੋ ਪਹਿਲਾ ਸਟੈਪ ਇਹਨਾਂ ਦਾ STF ਦਾ ਲਾ ਲਓ ਆਪਾਂ ਉਸੇ ਗੱਲ ਤੇ ਦੁਬਾਰਾ ਆਉਂਦੇ ਹਾਂ ਕਿਉਂਕਿ ਇਹ ਜ਼ਰੂਰੀ ਹੈ STF ਨੇ ਰਿਪੋਰਟ ਦਿੱਤੀ ਇਹਨਾਂ ਨੇ ਅੱਜ ਤੱਕ ਜਨਤਕ ਨਹੀਂ ਕੀਤੀ ਬਹਾਨਾ ਮਾਰਦੇ ਵੀ ਹਾਈ ਕੋਰਟ 'ਚ ਪੈਂਡਿੰਗ ਹੈ ਹਾਈ ਕੋਰਟ 'ਚ ਕੋਈ ਸਟੇਅ ਨਹੀਂ ਲੱਗੀ ਹੋਈ ਠੀਕ ਹੈ STF ਦੇ ਵਿੱਚ ਹਰ ਉਸ ਬੰਦੇ ਦਾ ਨਾਮ ਹੈ ਠੀਕ ਹੈ ਜਿਹੜਾ ਕਿ ਨਸ਼ੇ ਦੇ ਪਿੱਛੇ ਜਿਹਦਾ ਹੱਥ ਹੈ ਉਹਨੂੰ ਇਹਨਾਂ ਨੇ ਸਿਰੇ ਤੋਂ ਨਕਾਰਤਾ ਕਿਉਂ ਕਿਉਂਕਿ ਜਾਂਦੇ ਜਾਂਦੇ ਅਕਾਲੀ ਦਲ ਇਹਨਾਂ ਨੂੰ ਕਲੀਨ ਚਿੱਟ ਦੇ ਗਿਆ ਲੁਧਿਆਣਾ ਸੈਂਟਰ ਸਕੈਮ 'ਚ ਅਤੇ ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਦੂਜਾ ਸਿੱਟ ਚੱਟੋਪਾਧਿਆ ਨੇ ਰਿਪੋਰਟ ਦਿੱਤੀ ਠੀਕ ਹੈ ਉਹਨੂੰ ਇੱਕ ਜਾਲੀ ਕੇਸ ਦੇ ਵਿੱਚ ਫਸਾ ਉਹਨੇ ਆਪ ਹੀ ਜਾ ਕੇ ਹਾਈ ਕੋਰਟ ਦੇ ਵਿੱਚ ਅਪਰੋਚ ਕੀਤਾ ਕਿ ਉਹਨੂੰ ਜਾਲੀ ਕੇਸ ਦੇ ਵਿੱਚ ਫਸਾ ਹੁਣ ਇਸ ਤੋਂ ਬਾਅਦ 100 ਕਰੋੜ ਦਾ ਇਹਨਾਂ ਨੇ ਬਜਟ ਰੱਖਿਆ ਸੀਗਾ 2017-18 ਦੇ ਵਿੱਚ ਰੀਹੈਬਿਲੀਟੇਸ਼ਨ ਦੇ ਉੱਪਰ ਟੋਟਲੀ ਕੰਸਨਟ੍ਰੇਟ ਕਰਦਾ ਹੋਇਆ 100 ਕਰੋੜ 'ਚ ਜਿਹੜਾ ਇਹਨਾਂ ਦਾ ਨਵੰਬਰ ਦਸੰਬਰ ਦੇ ਵਿੱਚ ਐਸਟੀਮੇਟ ਆਇਆ ਉਹਦੇ 'ਚ ਇਹਨਾਂ ਨੇ 1 ਪੈਸਾ ਵੀ ਸਪੈਂਡ ਨਹੀਂ ਕੀਤਾ ਸਿਰਫ ਇੰਨੀ ਗੱਲ ਲਿਖੀ ਕਿ 6 ਕਰੋੜ ਅਸੀਂ ਡੈਪੋ ਵਾਸਤੇ ਅਲੱਗ ਤੋਂ ਰੱਖ ਰਹੇ ਹਾਂ 100 ਕਰੋੜ 'ਚੋਂ 1 ਪੈਸਾ ਨਹੀਂ ਇਹਨਾਂ ਦੇ ਆਪਣੇ ਰਿਵਾਈਜ਼ ਐਸਟੀਮੇਟਸ ਨੇ ਤੇ ਹੁਣ ਤੁਸੀਂ ਦੱਸੋ ਕੀ ਇੰਟੈਂਸ਼ਨ ਹੈ ਇਹਨਾਂ ਦੀ ਅੱਛਾ ਕਿੰਗਰਾ ਸਾਹਿਬ ਬੜਾ ਸਿੱਧਾ ਸਵਾਲ ਹੈਗਾ ਜਿਹੜਾ ਹੁਣ ਤੱਕ ਇਹ ਸਵਾਲ ਨਿਕਲਿਆ ਹੈਗਾ ਤੁਹਾਡਾ ਕੰਕਰੀਟ ਪਲਾਨ ਕੀ ਹੈਗਾ ਸੋਸ਼ਲ ਮੀਡੀਆ 'ਤੇ ਜਾਣ ਦਾ ਕਿਉਂਕਿ ਤੁਸੀਂ ਸੋਸ਼ਲ ਮੀਡੀਆ 'ਤੇ ਮੁਹਿੰਮ ਸ਼ੁਰੂ ਕਰ ਲਈ ਹੈਗੀ ਆ ਉੱਥੇ ਸਾਰਿਆਂ ਨੇ ਵੀਡੀਓਜ਼ ਵੀ ਪਾਉਣੀਆਂ ਸ਼ੁਰੂ ਕਰਤੀਆਂ ਹੈਗੀਆਂ ਵੀ ਅਸੀਂ ਕੈਪਟਨ ਸਾਹਿਬ ਦੇ ਨਾਲ ਆ ਮੁੱਖ ਮੰਤਰੀ ਸਾਹਿਬ ਦੇ ਨਾਲ ਆ ਪੰਜਾਬ ਦੇ ਨਾਲ ਆ ਪੰਜਾਬੀਆਂ ਦੀ ਗੱਲ ਕਰਨੀ ਹੈਗੀ ਆ ਉਹ 'ਚ ਫੌਜੀ ਜਵਾਨ ਵੀ ਜੁੜਦੇ ਪਏ ਆ ਗਾਇਕ ਵੀ ਜੁੜਦੇ ਪਏ ਆ ਕਲਾਕਾਰ ਵੀ ਜੁੜ ਸਾਰੇ ਜੁੜਦੇ ਪਏ ਹੈਗੇ ਆ ਅਦੀਪ ਕਿੰਗਰਾ ਸਾਹਿਬ ਸਾਡੇ ਕੋਲ ਕੰਕਰੀਟ ਪਲਾਨ ਕੀ ਹੈਗਾ ਕਿ ਅਸੀਂ ਉਹਦੇ 'ਤੇ ਹੀ ਵਾਹ ਵਾਹੀ ਲੁੱਟ ਕੇ ਚੁੱਪ ਕਰਕੇ ਬਹਿ ਜਾਂਦੇ ਨਹੀਂ ਇਸ ਤਰ੍ਹਾਂ ਹੁੰਦਾ ਨਸ਼ੇ ਦੀ ਜਿਹੜੀ ਸਮੱਸਿਆ ਹੈ ਨਾ ਇਹਦੇ 'ਚ ਹਰ ਬੰਦੇ ਦਾ ਆਪਣਾ ਯੋਗਦਾਨ ਹੈ ਸਰਕਾਰ ਦਾ ਆਪਣਾ ਫਰਜ਼ ਹੈ ਉਸ ਤੋਂ ਬਾਅਦ ਸਮਾਜ ਦਾ ਆਪਣਾ ਫਰਜ਼ ਹੈ ਮਾਪਿਆਂ ਦਾ ਆਪਣਾ ਫਰਜ਼ ਹੈ ਕਾਲਜਾਂ ਇੰਸਟੀਟਿਊਸ਼ਨ ਦਾ ਆਪਣਾ ਫਰਜ਼ ਹੈ ਡਾਕਟਰਾਂ ਦਾ ਆਪਣਾ ਫਰਜ਼ ਹੈ ਧਾਰਮਿਕ ਸੰਸਥਾਵਾਂ ਦਾ ਆਪਣਾ ਫਰਜ਼ ਹੈ
ਇਸੇ ਤਰ੍ਹਾਂ ਹਰ ਟੂਲ ਜਿਹੜਾ ਅਵੇਲੇਬਲ ਹੈ ਸਰਕਾਰ ਨੂੰ ਉਹ ਅਸੀਂ ਇਸਤੇਮਾਲ ਕਰਨਾ ਪੰਜਾਬ 'ਚੋਂ ਨਸ਼ੇ ਖਤਮ ਕਰਨ ਵਾਸਤੇ। ਸੋਸ਼ਲ ਮੀਡੀਆ ਇੱਕ ਟੂਲ ਹੈ ਸਾਡੇ ਕੋਲ ਜਿਹੜਾ ਕਿ ਮੈਂ ਨਹੀਂ ਕਹਿੰਦਾ ਕਿ ਇਕੱਲਾ ਸੋਸ਼ਲ ਮੀਡੀਆ ਹੀ ਖਤਮ ਕਰ ਦੇਗਾ ਸਾਰਾ ਕੁਛ, ਪਰ ਸੋਸ਼ਲ ਮੀਡੀਆ ਇੱਕ ਟੂਲ ਹੈ, ਕੁਛ ਪਰਸੈਂਟੇਜ ਜਿਹੜੀ ਆ ਸੋਸ਼ਲ ਮੀਡੀਆ ਨੂੰ ਯੂਜ਼ ਕਰਕੇ ਉਹ ਵੀ ਵਰਤੀ ਜਾਏਗੀ। ਸੋ ਜਿੰਨੇ ਟੂਲ ਸਾਨੂੰ ਮਿਲਦੇ ਰਹਿਣਗੇ, ਤੁਸੀਂ ਦੱਸੋ ਹੁਣ ਸੜਕ ਹੈ, ਸੜਕ ਦੇ ਉੱਤੇ ਐਂਬੂਲੈਂਸ ਵੀ ਚੱਲਦੀ ਹੈ, ਸੜਕ ਦੇ ਉੱਤੇ ਗੱਡਾ ਵੀ ਚੱਲਦਾ, ਸੜਕ ਦੇ ਉੱਤੇ ਪੱਠੇ ਵੀ ਜਾਂਦੇ ਆ, ਸੜਕ ਦੇ ਉੱਤੇ ਡੰਗਰ ਵੀ ਤੁਰਦੇ ਆ, ਸੜਕ ਤਾਂ ਉਹੀ ਹੈ ਨਾ, ਨਸ਼ੇ ਵੀ ਟੂਲ ਹੈ ਸਾਰੇ। ਸਾਰੇ ਜ਼ਿੰਮੇਵਾਰੀ ਬਣਦੀ ਹੈਗੀ ਆ। ਸਵਾਲ ਇਹ ਹੈਗਾ ਕਿ ਜਿਹੜਾ ਫਲੋ ਹੈਗਾ, ਜਿਹੜਾ ਹੜ੍ਹ ਆ ਰਿਹਾ ਹੈਗਾ, ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਛੋਟਾ ਜਿਹਾ ਕਲਿੱਪ ਹੈਗਾ ਉਹਦਾ ਵੀਡੀਓ ਦਾ, ਉਹ ਸਮੁੰਦਰ ਦਾ ਪਾਣੀ ਛੱਲਾ ਮਾਰ ਮਾਰ ਕੇ ਅੱਗੇ ਜਾ ਰਿਹਾ ਅਤੇ ਉਹ ਇੱਕ ਵਾਈਪਰ ਨਾਲ ਪਿੱਛੇ ਕਰ ਰਿਹਾ ਹੈਗਾ। ਸਾਡੇ ਤਾਂ ਉਹ ਹਾਲ ਹੋਇਆ ਪਿਆ, ਅਸੀਂ ਵਾਈਪਰ ਫੜਾਈਆਂ ਨੇ ਪਿੱਛੇ ਕਰ ਰਿਹਾ ਅਤੇ ਸਰਕਾਰ ਫਲੋ ਰੋਕਦੀ ਨਹੀਂ ਪਈ। ਅਸੀਂ ਕਿਹੜੇ ਪਾਸੇ ਜਾ ਰਹੇ ਹਾਂ ਕਿੰਗਰਾ ਸਾਹਿਬ, ਮੈਨੂੰ ਉਸ ਸਵਾਲ ਦਾ ਜਵਾਬ ਦਿਓ, ਤੁਸੀਂ ਡਿਮਾਂਡ ਸਪਲਾਈ ਨੂੰ ਕਿਵੇਂ ਰੋਕੋਗੇ ਤੁਸੀਂ? ਜਿਹੜੀ ਤੁਸੀਂ ਦੇਖੋ ਉਹ ਇੱਕ ਹੋਰ ਰੋਲ ਹੈ ਇਨਫੋਰਸਮੈਂਟ ਦਾ, ਉਹ ਜਿਹੜਾ ਉਹ ਪੂਰਾ ਸਰਕਾਰ ਦਾ ਰੋਲ ਹੈ ਉਹਦੇ 'ਚ। ਉਹਦੇ 'ਚ ਕਿਸੇ ਬੰਦੇ ਦਾ ਇੱਕੋ ਹੀ ਰੋਲ ਹੈ ਦੂਜਿਆਂ ਦਾ ਕਿ ਦੇ ਸ਼ੁੱਡ ਇਨਫੋਰਮ ਦੀ ਗਵਰਨਮੈਂਟ ਐਂਡ ਦੀ ਰਾਈਟ ਪੀਪਲ ਇਨ ਦਾ ਗਵਰਨਮੈਂਟ ਕਿ ਉਹ ਕੀ ਕਰਨਾ ਹੈ। ਉਹ ਵੀ ਬੰਦੇ ਦੇ ਬਾਤ ਦੀ ਗੱਲ, ਠੀਕ ਹੈ, ਉਹ ਵੀ ਹੁਣ ਨਹੀਂ ਪਾਈ ਉਹ। ਨਹੀਂ ਨਹੀਂ, ਛੋਟਾ ਜਿਹਾ ਕੇਂਗਰਾ ਸਾਹਿਬ, ਸਵਾਲ ਇਹ ਹੈਗਾ ਜਾਂ ਤਾਂ ਤੁਹਾਡਾ ਵਾਈਪਰ ਛੋਟਾ ਜਿਹੜਾ ਨਸ਼ੇ ਨੂੰ ਰੋਕ ਨਹੀਂ ਪਾ ਰਿਹਾ, ਇਸ ਡਿਬੇਟ ਦੇ ਵਿੱਚ ਜ਼ਿਆਦਾ ਹੈਗਾ ਜਿਹੜਾ ਤੁਹਾਡੇ ਦਾ ਰੋਲ ਛੋਟਾ ਪਾ ਰਿਹਾ। ਹਰ ਬੰਦੇ ਦਾ ਆਪਣਾ ਰੋਲ ਹੈ, ਹਰ ਬੰਦੇ ਦਾ ਰੋਲ ਹੈ, ਦੇਖ ਲੈਣੇ ਬ੍ਰੇਕ ਤੋਂ ਵਾਪਸ ਆਉਂਦੇ, ਹਰ ਸੈਕਸ਼ਨ ਦਾ ਰੋਲ ਹੈ, ਹਰ ਬੰਦੇ ਦਾ ਰੋਲ ਹੈਗਾ ਸੋਸਾਇਟੀ ਦੇ, ਹਰ ਸੈਕਸ਼ਨ ਦਾ ਰੋਲ ਹੈ। ਇਹ ਮੰਨਿਆ ਜਾ ਸਕਦਾ, ਮੰਨਣਾ ਪਵੇਗਾ ਵੀ ਸਾਰਿਆਂ ਦਾ ਰੋਲ ਹੈਗਾ। ਤੁਸੀਂ ਨਸ਼ਾ ਨਾ ਕਰੋ, ਤੁਹਾਨੂੰ ਨਸ਼ਾ ਕੋਈ ਦਿੰਦਾ ਹੈਗਾ ਉਹਦੀ ਸ਼ਿਕਾਇਤ ਕਰੋ, ਸਾਰਿਆਂ ਦਾ ਰੋਲ ਹੈਗਾ। ਪਰ ਸਰਕਾਰ ਜੇ ਚਾਹੇ ਤਾਂ ਨਸ਼ਾ ਤੁਹਾਡੇ ਤੱਕ ਪਹੁੰਚੇ ਹੀ ਨਾ। ਸਰਕਾਰ ਦਾ ਕੀ ਰੋਲ ਹੈਗਾ? ਇਕੱਲੀ ਇਸ ਸਰਕਾਰ ਦਾ ਨਹੀਂ, ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਉਹਨਾਂ 'ਤੇ ਵੀ ਸਵਾਲ ਹੈਗੇ ਆ, ਜਿਹੜੀ ਸੈਂਟਰ ਦੇ ਵਿੱਚ ਗੌਰਮੈਂਟ ਬੈਠੀ ਉਹਨਾਂ 'ਤੇ ਵੀ ਸਵਾਲ ਹੈਗੇ, ਕਿਉਂਕਿ ਜੇ ਸਰਕਾਰਾਂ ਚਾਹੁੰ ਤਾਂ ਨਸ਼ਾ ਪਹੁੰਚੇ ਹੀ ਨਾ। ਪਰ ਸਰਕਾਰਾਂ ਤਾਂ ਕਹਿੰਦੀਆਂ ਨਸ਼ਾ ਆਵੇਗਾ, ਇੰਟਰਨੈਸ਼ਨਲ ਸਰਹੱਦਾਂ ਹੈਗੀਆਂ, ਅੰਤਰਰਾਸ਼ਟਰੀ ਸਰਹੱਦਾਂ ਹੈਗੀਆਂ, ਅਸੀਂ ਰੋਕੀਏ ਕਿਵੇਂ? ਰੋਕੀਏ ਕਿਵੇਂ? ਸਵਾਲ ਇਹੀ ਹੈ। ਜਦੋਂ ਸਰਕਾਰਾਂ ਨੇ ਰੋਕ ਪਾਉਂਦੀਆਂ, ਫਿਰ ਕਹਿੰਦੇ ਗੂਗਲ ਅਤੇ ਫੇਸਬੁੱਕ ਰੋਕ ਲੈਣਗੇ। ਕਿ ਨਸ਼ਾ ਮੁਕਤ ਪੰਜਾਬ ਲਈ ਗੂਗਲ ਅਤੇ ਫੇਸਬੁੱਕ ਤੋਂ ਕੈਪਟਨ ਦੇ ਮਦਦ ਮੰਗਣ ਦੇ ਮਾਇਨੇ ਕੀ ਹੈਗੇ? ਉਹ ਮਾਇਨੇ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਹਰ ਚੀਜ਼ 'ਤੇ ਮਤਲਬ ਕੱਢੇ ਜਾਂਦੇ ਆ, ਕੋਈ ਇਹੋ ਜਿਹਾ ਮਤਲਬ ਨਾ ਨਿਕਲ ਜਾਵੇ ਜਿਸ ਦਾ ਕੋਈ ਸਿਰ ਪੈਰ ਨਾ ਹੋਵੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਿਰ ਪੈਰ ਜ਼ਰੂਰ ਹੋਵੇ, ਜਿਹੜੇ ਮਤਲਬ ਇੱਥੇ ਬਹਿ ਕੇ ਕੱਢੇ ਜਾ ਰਹੇ ਆ। ਡਟ ਪਹਿਲਾਂ ਕਰਕੇ ਜਦੋਂ ਇਨਫੋਰਸਮੈਂਟ ਦੀ ਗੱਲ ਆਉਂਦੀ ਹੈਗੀ ਹੈ, ਜਦੋਂ ਸਿਹਤ ਮਹਿਕਮੇ ਦੀ ਗੱਲ ਆਉਂਦੀ, ਕਿਉਂਕਿ ਸਿਹਤ ਮਹਿਕਮੇ ਦੀ ਅਸੀਂ ਗੱਲ ਘੱਟ ਕਰਦੇ ਹਾਂ, ਅਸੀਂ ਸਾਰੇ ਕੋਲ ਪੁਲਿਸ 'ਤੇ ਅਤੇ ਸਰਕਾਰ 'ਤੇ ਥੋ ਸਿੱਟ ਦਿੰਦੇ ਹੈਗੇ ਕਿ ਪੁਲਿਸ ਕਰੂਗੀ, ਸਿਆਸਤਦਾਨ ਕਰਾਂਗੇ। ਜਿਹੜਾ ਡਰੱਗ ਇੰਸਪੈਕਟਰ ਰੋਲ ਹੁੰਦਾ ਬਹੁਤ ਵੱਡਾ ਹੁੰਦਾ, ਜਿਹੜੀਆਂ ਸਾਡੀ ਕੈਮਰੀ ਸ਼ੋਪ ਆ ਉਹਨਾਂ ਦਾ ਰੋਲ ਬਹੁਤ ਵੱਡਾ ਹੁੰਦਾ, ਅਸੀਂ ਉਹਨਾਂ ਦਾ ਜ਼ਿਕਰ ਬਹੁਤ ਘੱਟ ਕਰਦੇ ਹਾਂ, ਅਸੀਂ ਉਹਨਾਂ ਤੋਂ ਡਰਦੇ ਹਾਂ। ਦੇਖੋ, ਜਿੱਥੋਂ ਤੱਕ ਸਵਾਲ ਹੈ ਵੀ ਬਹੁਤ ਸਾਰੇ ਨਸ਼ੇ ਜਿਹੜੇ ਨੇ ਉਹ ਜਿਹੜੇ ਕੈਮੀਕਲ ਨਸ਼ੇ ਨੇ, ਮੈਡੀਕਲ ਨਸ਼ੇ ਨੇ, ਟੀਕਿਆਂ ਦੇ ਰਾਹੀਂ ਜਿਹੜੇ ਨਸ਼ੇ ਲਏ ਜਾ ਰਹੇ ਨੇ, ਉਹਦਾ ਇੱਕ ਵੱਡਾ ਸਬੂਤ ਹੈ ਵੀ ਪੰਜਾਬ 'ਚ ਬਹੁਤ ਜ਼ਿਆਦਾ ਨੇ। ਪੰਜਾਬ ਦੇ ਵਿੱਚ ਪਿਛਲੇ 28 ਜੁਲਾਈ ਤੱਕ, ਪਿਛਲੇ ਸਿਰਫ 2 ਸਾਲਾਂ ਦੇ ਵਿੱਚ, ਜਨਵਰੀ 2016 'ਚ ਮੁਹਿੰਮ ਸ਼ੁਰੂ ਕਰੀ ਸੀ ਮੁੱਖ ਮੰਤਰੀ ਹੈਪੇਟਾਈਟਸ ਸੀ ਰਿਲੀਫ ਟ੍ਰੀਟਮੈਂਟ, ਅਤੇ ਉਹਦੇ ਵਿੱਚ ਕੁਛ ਏਡ ਦਿੱਤੀ ਜਾਂਦੀ ਹੈ ਮਰੀਜ਼ ਨੂੰ ਇਲਾਜ ਵਾਸਤੇ, ਇਲਾਜ ਮੁਫਤ ਕਰਿਆ ਜਾਂਦਾ, ਟੈਸਟ ਉਹਨੇ ਆਪ ਕਰਾਉਣੇ। ਉਹਦੇ ਅਧੀਨ 49,919 ਕੇਸ ਆ 28 ਜੁਲਾਈ ਤੱਕ ਆ ਚੁੱਕੇ। ਇਹ ਤੋਂ ਪਤਾ ਲੱਗਦਾ ਕਿੱਡੀ ਵੱਡੀ ਜਿਹੜੀ ਇਹ ਹੈ, ਇਹ ਡਰੱਗਸ ਦੀ ਕਿੱਡੀ ਵੱਡੀ ਪ੍ਰੋਬਲਮ ਹੈ ਇੱਕ ਤਾਂ ਇਹ। ਦੂਜਾ, ਅਸੀਂ ਡਰੱਗ ਨੂੰ ਜਿਵੇਂ ਕਹਿ ਰਹੇ, ਮੈਂ ਆ ਰਿਹਾ ਨਸ਼ੇ 'ਤੇ, ਅਸੀਂ ਡਰੱਗ ਨੂੰ ਕਹਿੰਦੇ ਵੀ ਫੀਮ ਕੱਢੀ ਡਰੱਗ ਹੈ, ਹੈਰੋਇਨ ਕੱਢੀ ਡਰੱਗ ਹੈ, ਜਾਂ ਪੋਸਟ ਡਰੱਗ ਹੈ, ਜਾਂ ਭੁੱਕੀ ਡਰੱਗ ਹੈ, ਜਾਂ ਫੀਟਾਮੀਨ ਡਰੱਗ ਹੈ। ਜਿਹੜੇ ਨਸ਼ੇ ਮੈਡੀਕਲ ਨਸ਼ੇ ਵਿਕ ਰਹੇ ਨੇ, ਪੰਜਾਬ ਦੇ ਵਿੱਚ ਮੈਡੀਕਲ ਜਿਹੜੇ ਇੰਸਪੈਕਟਰ ਨੇ ਉਹਨਾਂ ਦੀ ਧਾੜ ਭਰਤੀ ਕਰੀ ਹੋਈ ਆ ਜਿੰਨੀ ਕੁ, ਇਹਦੇ ਬਾਵਜੂਦ ਕਦੇ ਕੋਈ ਕੇਸ ਕਿੰਨੇ ਦੱਸਦੇ ਨੇ, ਕਿੰਨੇ ਕੇਸ ਇਹਨਾਂ ਨੇ ਫੜੇ ਨੇ, ਰੋਜ਼ ਫੜੇ ਜਾਂਦੇ ਨੇ, ਉਹ ਸਾਰੇ ਛੁੱਟਦੇ ਨੇ। ਆਪ ਇਹਨਾਂ ਦੀ ਰਿਪੋਰਟਿੰਗ ਹੈ, ਕਿਵੇਂ ਛੁੱਟਦੇ ਮੈਂ ਦੱਸਦਾ ਨਾ ਕੀ ਹੈ। ਪਹਿਲੀ ਗੱਲ ਤਾਂ ਰਿਪੋਰਟ ਹੀ ਉੱਥੇ ਭੇਜਿਆ ਨਹੀਂ ਜਾਂਦਾ, ਕੈਗ ਦੀ ਰਿਪੋਰਟ ਹੈ ਕਿ ਕਿੰਨੇ ਕਿੰਨੇ ਦਿਨ, 400-400 ਦਿਨ ਲੇਟ ਸੈਂਪਲ ਪਿਆ ਉੱਥੇ, ਉਹ ਜਾਂਦਾ ਹੀ ਨਹੀਂ, ਲੈਬੋਰਟਰੀ 'ਚ ਜਾਣਾ, ਕੈਮੀਕਲ ਲੈਬੋਰਟਰੀ 'ਚ ਟੈਸਟ ਹੋਏਗਾ ਤਾਂ ਹੀ ਪਤਾ ਲੱਗੇਗਾ। ਦੂਜਾ, ਉਹਦੇ ਵਿੱਚ ਜਿਹੜੇ ਗਵਾਹ ਨੇ ਉਹ ਮੁੱਕਰ ਜਾਂਦੇ ਨੇ ਜਦ ਨੂੰ ਫਾਈਲ ਹੁੰਦਾ, ਕਿਉਂਕਿ ਗਵਾਹ ਉਦਾਂ ਹੀ ਖੜੇ ਕਰੇ ਜਾਂਦੇ ਨੇ ਜਿੰਨੇ ਨਸ਼ੇ, ਜਿੰਨੀਆਂ ਇਹਨਾਂ ਨੇ FIR ਦਰਜ ਕਰੀਆਂ, ਹੁਣ ਵੀ ਆ ਪੁਰਾਣੀ ਸਰਕਾਰ ਵੇਲੇ ਵੀ ਹਰੇਕ ਬੰਦਾ ਇਹਨਾਂ ਨੂੰ ਪੁੜੀ 'ਤੇ ਮਿਲਿਆ, ਪੁੜੀ 'ਤੇ ਭੱਜੇ ਜਾਂਦੇ ਨੂੰ ਆ ਕੇ, ਇੱਕ ਬੰਦੇ ਨੇ ਗਸ਼ਤ ਕਰ ਰਹੀ ਪੁਲਿਸ ਨੂੰ ਆ ਕੇ ਦੱਸਿਆ ਕਿ ਜੀ ਉਹ ਫਲਾਣਾ ਬੰਦਾ ਨਸ਼ਾ ਵੇਚ ਰਿਹਾ। ਤੁਸੀਂ ਜਾ ਕੇ ਜਿੰਨੀਆਂ ਮਰਜ਼ੀ FIR-ਆਂ ਕੱਢੋ, ਚਾਹੇ ਉਹ ਕਤਲ ਹੋਇਆ, ਚਾਹੇ ਉਹ ਛੱਬੀ ਬਣੀ ਹੈ, ਚਾਹੇ ਉਹ ਕਿਸੇ ਦਾ ਰੇਪ ਹੋਇਆ, ਉਹ ਇਹਨਾਂ ਨੂੰ ਗਸ਼ਤ ਕਰਦਿਆਂ ਨੂੰ ਇਨਫੋਰਮੇਸ਼ਨ ਮਿਲਦੀ ਹੈ। ਮੈਂ ਐਜ਼ ਏ ਮੈਡੀਕਲ ਡਾਕਟਰ ਰਿਸਪੋਂਸੀਬਿਲਟੀ ਨਾਲ ਇਹ ਕਰ ਰਿਹਾ, ਜਿੰਨੇ ਮੈਡੀਕਲ ਲੀਗਲ ਮੈਂ ਕੱਟੇ ਨੇ ਉਹਨਾਂ ਦੀ FIR 'ਚ ਇਹੋ ਜਿਹੇ ਕੰਮ ਹੁੰਦਾ ਕਿ ਇਸ ਕਰਕੇ ਉਹ ਕੇਸ ਕਈ ਵਾਰ ਆ ਰਿਹਾ। ਇੱਕ ਤਾਂ ਇਹ ਹੈ, ਦੂਜਾ ਜਿਹੜਾ ਜਿੱਥੋਂ ਤੱਕ ਸਵਾਲ ਹੈ ਡਰੱਗ ਕਮਿਸ਼ਨਰ, ਫੂਡ ਕਮਿਸ਼ਨਰ, ਉਹਨੇ ਤਾਂ ਕਦੇ ਨਸ਼ੇ ਰੋਕਣ ਦੀ ਕੋਸ਼ਿਸ਼ ਨਹੀਂ ਕਰੀ, ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਔਰ ਨਾ
जो उन्होंने बंद करो पहला साफ दुद्ध लिया के दिखाओ। सो जब साडे ड्रग्स जिहड़ियां कैमिस्ट दे रही इतने 33 सैक्टर च मैं रहिंदा सी सरकारी मकान तो सामने रोज़ सवेरे शामी दुकान खुलती सी चंडीगढ़ दे विच नशे विकदे सी नशे वाली आउंदे सी बाकी दिन च बंद रहिंदी सी। सो जब इन्नियां कैमिस्ट शॉप्स ने जिहड़ा ड्रग कमिश्नर आ उही फूड कमिश्नर आ उही परचेज दा कमिश्नर आ उही सरिंजां खरीदा है उही बिल्डिंगां बनवाउंदा उही NRHM दा कमिश्नर आ पंजाब च उही हैल्थ सिस्टम कारपोरेशन दा MD आ उही हैल्थ दा सैकटरी आ पता नहीं उहो किन्ने चाहुंदे। तुसीं इह कहना चाह रहे हो कि जिन्ने कमिश्नर हैगे उहनां नाल कमिशन जुड़िया होया बिल्कुल पक्का जुड़िया होया ना जिम्मेवारी ना किसे नूं चाहना नहीं इह नशे। अच्छा दूजी गल जिहड़ा नहीं दिंदा उहनूं तंग करिया जे तुसीं 50 फार्म पैदा कर दोगे बेचारा कमिश्नर रोटी कित्थों आऊगा। तुसीं उहनूं सिंपल बनाओ कि जिहनूं दवाई दी लोड़ आ उहनूं मिले ते नशा बिके ना उत्थे नहीं करे जा रहा फटाफट। दूजी गल जिहड़ी इन्होंने कही है एक कदी बेरोजगारी का सवाल नहीं सवाल यह है जो प्रोफेसर मनजीत सिंह जी ने भी जिवें कहा लोगों का जिहड़ी यूथ है उहदे विच यूथ दे विच वड्डे बंदे भी हो सकते हैं पर मेनली यूथ का असी सुपना मारता सुपना मारन च बहुत कुछ गल्लां ने ਦੋਨੋਂ ਦਿਖਦਾ ਨਹੀਂ ਵੀ ਮੈਂ ਅੱਗੇ ਕੀ ਪੈਸੇ ਹੋਣ ਦੇ ਬਾਵਜੂਦ ਨਹੀਂ ਦਿਖਦਾ। ਸੋ ਜਦ ਤੱਕ ਤੁਸੀਂ ਉਹ ਸੁਪਨਾ ਨਹੀਂ ਉਹਦਾ ਦੁਬਾਰਾ ਲਿਆਓਗੇ ਕਿ ਨਹੀਂ ਤੂੰ ਇੱਕ ਚੰਗਾ ਸਮਾਜ ਬਣਾ ਸਕਦਾ ਤੂੰ ਇੱਕ ਚੰਗਾ ਬੰਦਾ ਬਣ ਸਕਦਾ ਤੂੰ ਐਂ ਪੂਰਾ ਇਹ ਬਦਲ ਸਕਦਾ ਸਮਾਜ ਨੂੰ ਜਿੰਨਾ ਚਿਰ ਅਸੀਂ ਉਹਦੇ 'ਚ ਜੋਸ਼ ਨਹੀਂ ਹੈ। ਹਰਿੰਦਰ ਦੀਪਾ ਜੀ ਬੈਠੇ ਨੇ ਲੀਡਰ ਰਹੇ ਨੇ ਆ ਯੂਨੀਵਰਸਿਟੀ ਦੇ ਵਿੱਚ ਬਹੁਤ ਕੁਛ ਕਰਦੇ ਰਹੇ ਨੇ। ਸੋ ਜਿੰਨਾ ਚਿਰ ਤੁਸੀਂ ਯੂਥ ਦਾ ਸੁਪਨਾ ਨਹੀਂ ਬਣਾਓਗੇ ਉਹ ਸੁਪਨਾ ਪ੍ਰਸ਼ਾਸਨ ਦਾ ਇਹਨਾਂ ਨੇ ਕਹਿੰਦਾ ਲੋਕਾਂ ਦਾ ਕਰਦਾ ਪ੍ਰਸ਼ਾਸਨ ਨੂੰ ਅਤੇ ਲੋਕਾਂ ਨੂੰ ਅਤੇ ਸਰਕਾਰ ਨੂੰ ਮਿਲ ਕੇ ਕਰਨਾ ਪਊ ਨਹੀਂ ਨਹੀਂ ਹੋਣਾ। ਠੀਕ ਹੈ ਹਰਦੀਪ ਕਿੰਗਰਾ ਬਹੁਤ ਮਹੱਤਵਪੂਰਨ ਸਵਾਲ ਹੈਗਾ ਤੁਸੀਂ ਗੂਗਲ ਫੇਸਬੁੱਕ ਜਿਹਨੂੰ ਮਰਜ਼ੀ ਕਹਿ ਲਓ ਕੇਂਦਰ ਸਰਕਾਰ ਨੂੰ ਚਿੱਠੀ ਲਿਖ ਦਿਓ ਤੁਸੀਂ ਸਾਰਾ ਕੁਛ ਕਰ ਲਓ ਪਰ ਜਿਹੜਾ ਇੱਥੇ ਤੁਹਾਡੇ ਕੋਲ ਸਿਸਟਮ ਹੈਗਾ ਤੁਹਾਡੇ ਕੰਟਰੋਲ 'ਚ ਹੈਗਾ ਉਹਨੂੰ ਤਾਂ ਕੰਟਰੋਲ ਕਰ ਲਓ। ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਮਲਟੀ ਫੈਸਿਟਡ ਪ੍ਰੋਬਲਮ ਹੈ ਮਲਟੀ ਪ੍ਰੋਂਗਡ ਸੋਲੂਸ਼ਨ ਹੈ ਸਿੱਧੀ ਜੀ ਗੱਲ ਹੈ ਨਸ਼ਿਆਂ ਬਾਰੇ। ਦੂਜੀ ਗੱਲ ਜਿਹੜੀ ਸੋਸ਼ਲ ਮੀਡੀਆ ਦੀ ਗੱਲ ਅੱਜ ਆਪਣੀ ਚੱਲੀ ਹੋਈ ਹੈ ਤੁਸੀਂ ਵੇਖੋ ਵਪਾਰੀ ਨੂੰ ਐਮਾਜ਼ਨ ਯੂਜ਼ ਕਰ ਰਿਹਾ ਸਨੈਪਡੀਲ ਯੂਜ਼ ਕਰ ਰਿਹਾ ਟਾਟਾ ਕਲਿਕ ਯੂਜ਼ ਕਰ ਰਿਹਾ ਉਹ ਵੇਚਣ ਵਾਸਤੇ ਕਰ ਰਹੇ ਆ ਕੋਈ ਬੰਦਾ ਫਿਲਮਾਂ ਦੀ ਐਡਵਰਟਾਈਜ਼ਮੈਂਟ ਵਾਸਤੇ ਕਰ ਰਿਹਾ ਇਹ ਇੱਕ ਟੂਲ ਹੈ ਇਸ ਟੂਲ ਨੂੰ ਉਹਦੀ ਜਿਹੜੀ ਸ਼ਾਰਪਨੈਸ ਨੂੰ ਵੇਂਦਿਆਂ ਹੋਇਆਂ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਇਸ ਟੂਲ ਦਾ ਵੇਖੋ ਆਪਾਂ ਕਿਵੇਂ ਸਦਉਪਯੋਗ ਕਰ ਸਕਦੇ ਹਾਂ ਦੁਰਉਪਯੋਗ ਵੀ ਹੁੰਦਾ ਇਸ ਟੂਲ ਦਾ ਆਪਾਂ ਬੰਦੂਕਾਂ ਨਾਲ ਬੰਦੇ ਹੀ ਮਰ ਜਾਂਦੇ ਆ ਬੰਦੂਕਾਂ ਨਾਲ ਸਿਕਿਉਰਿਟੀ ਵੀ ਹੁੰਦੀ ਹੈ ਦੋਨੇ ਗੱਲਾਂ ਹੀ ਹੈ ਤੁਸੀਂ ਜਿਹੜੀ ਮਰਜ਼ੀ ਕਰ ਲਓ ਸਰਕਾਰ ਦਾ ਫਰਜ਼ ਬਣਦਾ ਕਿ ਜਿੰਨੇ ਵੀ ਟੂਲ ਅਵੇਲੇਬਲ ਹੈ ਉਹਨਾਂ ਟੂਲਾਂ ਦਾ ਇਸਤੇਮਾਲ ਕੀਤਾ ਜਿਹੜੀ ਬੰਦੂਕ ਤੁਸੀਂ ਹੁਣ ਚੁੱਕੀ ਹੈ ਇਸ ਬੰਦੂਕ ਦਾ ਲੋਕਾਂ ਨੂੰ ਫਾਇਦਾ ਹੋਊਗਾ ਕਿ ਸਰਕਾਰ ਨੂੰ ਫਾਇਦਾ ਲੋਕਾਂ ਨੂੰ ਫਾਇਦਾ ਹੋਏਗਾ ਮਹਾਰਾਜ ਲੋਕਾਂ ਨੂੰ ਫਾਇਦਾ ਹੋਏਗਾ ਅਸੀਂ ਲੋਕਾਂ ਨੂੰ ਐਮਪਾਵਰ ਕਰਾਂਗੇ ਨੌਜਵਾਨਾਂ ਨੂੰ ਟੂ ਸੇ ਨੋ ਠੀਕ ਨੋ ਟੂ ਦਾ ਡਰੱਗਸ। ਰਿੰਦਰ ਦੀਪਾ ਤੁਹਾਨੂੰ ਇਸ ਮੁਹਿੰਮ ਦੇ ਨਾਲ ਜੁੜਨਾ ਚਾਹੀਦਾ ਸਾਰਿਆਂ ਨੂੰ ਚਲੋ ਅਸੀਂ ਇਹਨਾਂ ਦੀ ਤਾਂ ਸ਼ੁਰੂ ਕੀਤੀ ਹੈ ਸਾਰੀ ਕੁਝ ਇਹਨਾਂ ਨੇ ਕੀ ਜੁੜਨਾ ਚਲੋ ਇਸ ਤਰ੍ਹਾਂ ਇਹਨਾਂ ਦਾ ਚਲਾਇਆ ਸਾਰਾ ਪੰਗਾ ਇਹ 10 ਸਾਲ ਇਹਨਾਂ ਨੇ ਸਿਆਪਾ ਪਾਇਆ ਪੰਜਾਬ 'ਚ। ਰਿੰਦਰ ਦੀਪਾ ਚਲੋ ਹੁਣ ਟਰੈਕ ਤੇ ਆ ਜਾਓ ਹੁਣ ਟਰੈਕ ਤੇ ਆ ਜਾਓ ਜ਼ਿੰਮੇਵਾਰੀ ਅਸੀਂ ਰਿੰਦਰ ਦੀਪਾ ਚਲੋ ਹੁਣ ਜ਼ਿੰਮੇਵਾਰੀ ਚੱਕ ਰਹੇ ਆ ਰਿੰਦਰ ਦੀਪਾ ਕਿਉਂ ਪਤਾ ਹੈ ਬਿਲਕੁਲ ਆਪਦੇ ਗਲਿਓਂ ਲਾ ਕੇ ਬਿਲਕੁਲ ਤੁਹਾਡੀ ਸਰਕਾਰ ਲੋਕਾਂ ਨੇ ਮਾਂਝਿਆ ਹੀ ਇਸ ਇਸ਼ੂ ਤੇ ਆ ਇਸੇ ਇਸ਼ੂ ਤੇ ਮਾਂਝਿਆ ਤੁਹਾਨੂੰ ਲੋਕਾਂ ਨੇ ਸਾਨੂੰ 78 ਸੀਟਾਂ ਤੁਸੀਂ ਇਹਨਾਂ ਦਾ ਕੀ ਫੜ ਕੇ ਅੰਦਰ ਕਰਤਾ ਮੈਨੂੰ ਉਹ ਦੱਸੋ ਤੁਸੀਂ ਕਿਹੜਾ ਬੰਦਾ ਫੜ ਕੇ ਅੰਦਰ ਕਰਤਾ ਤੁਸੀਂ ਉਹ ਵੀ ਦੱਸੋ ਉਹਦਾ ਜਵਾਬ ਵੀ ਦਿਓ ਫਿਰ ਤੁਸੀਂ ਜਿੰਗਰਾ ਸਾਹਿਬ ਵੇਂਦਾ ਜਾ ਹਰੇ ਕਿਹੜਾ ਮੁਕੜਿਆ ਤੁਸੀਂ ਇਲਜ਼ਾਮ ਤਾਂ ਸਾਰੇ ਲਾਈਏ ਨੇ ਇੱਕ ਦੂਜੇ ਤੇ ਸਵਾਲ ਹੈਗਾ ਨਾ ਇਹਨਾਂ ਕੋਈ ਬੰਦਾ ਫੜ ਕੇ ਅੰਦਰ ਕਰੋ ਜੇ ਤਾਂ ਲੱਗਦਾ ਵੀ ਨਸ਼ਾ ਜਨਾਂ ਨੇ ਸਪਲਾਈ ਕੀਤੀ ਤਾਂ ਉਹ ਕੀਤਾ ਤਾਂ ਚੱਲਦਾ ਰਹਿੰਦਾ ਪਤਾ ਨਹੀਂ ਹੈਗਾ ਕਿੰਨੇ ਮੰਜਿਆ ਜਾਣਾ ਉਹ ਛੱਡੋ ਮੇਰੀ ਗੱਲ ਇਹ ਹੈ ਜਿਹੜੀ ਟੂਲ ਟੂਲ ਦੀ ਗੱਲ ਕਰਦੇ ਦੋ ਚਿੱਠੀਆਂ ਪਾ ਦਿੱਤੀਆਂ ਟੂਲ ਹੈ ਪਹਿਲਾਂ ਜਿਹੜੇ ਤੁਹਾਡੇ ਘਰ ਦੇ ਟੂਲ ਔਰ ਤਾਂ ਵਰਤ ਲੈਂਦੇ ਉਹ ਵੀ ਵਰਤ ਰਹੇ ਆ ਆਪਦੇ ਤੁਸੀਂ ਮੈਂ ਬਿਲਕੁਲ ਉਸੇ ਸਵਾਲ ਉਹ ਸਰ ਇੱਕ ਮਿੰਟ ਚੁੱਪ ਕਰ ਜਾਓ ਚਲੋ ਮੈਂ ਕਰ ਦੂੰਗਾ ਗੱਲਪੁਰੀ ਕਰੋ ਜਿੰਦ ਨਹੀਂ ਪਾ ਫਟਾ ਮੈਂ ਨਾ ਹਾਂ ਗੱਲ ਹੈ ਮੈਂ ਜਿਹੜਾ ਕਹਿਣਾ ਸੀ ਤੁਹਾਡਾ ਆਪਦਾ ਇਨਫਰਾਸਟ੍ਰਕਚਰ ਐਡਾ ਵੱਡੀ ਪਾਰਟੀ 131 ਸਾਲਾ ਪਾਰਟੀ ਮੇਰੇ ਨਾਲ ਮੈਨੂੰ ਤੁਹਾਡੇ ਨਾਲ ਵੱਧ ਪਤਾ ਹੈ ਉਹ ਤਾਂ ਸਾਡੇ ਹੀ ਰਹੇ ਹੋ ਕਿੰਨਾ ਚਿਰ ਤੁਹਾਡੇ ਪਿੰਡਾਂ 'ਚ ਕੋਈ 5-5 ਬੰਦੇ ਹੈ ਨਹੀਂ ਪਹਿਲਾਂ ਉਹਨਾਂ ਨੂੰ ਤਾਂ ਬੁਲਾ ਕੇ ਮੀਟਿੰਗ ਕਰਕੇ ਕਹਿ ਲਓ ਕਿੰਨੂ ਨਹੀਂ ਪਤਾ ਪਿੰਡ ਵਾਲੇ ਨੂੰ ਕਿ ਕਿਹੜਾ ਕਿਹੜਾ ਬੱਚਾ ਵਿਚਾਰਾ ਨਸ਼ੇ ਤੇ ਲੱਗਿਆ ਕੰਮ ਤਾਂ ਸਿਰਫ ਇੱਕ ਮਿੰਟ ਮੇਰੇ ਇੱਕ ਮਿੰਟ 'ਚ ਮੁਕਾ ਦੂੰਗਾ ਦੋ ਕੰਮ ਕਰਨ ਵਾਲੇ ਹੈ ਜੇ ਆਪਦੇ 5-5 ਬੰਦੇ ਵੈਸੇ ਸਾਰੀ ਪਾਰਟੀਆਂ ਦੀ ਮੀਟਿੰਗ ਬੁਲਾਉਣ ਸਾਰੇ ਇਸ ਕੰਮ ਨੂੰ ਲੱਗਣ ਉੱਥੇ ਬਣਾਉਣਗੇ 5 ਮੈਂਬਰਾਂ ਦੀ ਕਮੇਟੀ ਬਣਾਈ 11 ਦੀ ਬਣਾਈ ਪਿੰਡ 'ਚ 5-7 ਬੱਚੇ ਸਭ ਨੂੰ ਪਤਾ ਉਹਨਾਂ ਨੂੰ ਪਿਆਰ ਨਾਲ ਕਿਵੇਂ ਕੱਢਣਾ ਕਿਵੇਂ ਉਹਨਾਂ ਨੂੰ ਸੈਂਟਰ 'ਤੇ ਲੈ ਕੇ ਜਾਣਾ ਕਿਵੇਂ ਨਸ਼ਾ ਚੁਕਾਉਣਾ ਕਿਵੇਂ ਉਹਨੂੰ ਕੱਲ੍ਹ ਨੂੰ ਨੌਕਰੀ ਦਿਵਾਉਣੀ ਹੈ ਇੱਕ ਕੀ ਪਿੰਡ ਵਾਲਿਆਂ ਨੂੰ ਮੁੰਡਿਆਂ ਨੂੰ ਪਤਾ ਨਹੀਂ ਕਿਹੜਾ ਕਿਹੜਾ ਨਸ਼ਾ ਵੇਚਦਾ ਜਿਹੜਾ ਨਸ਼ਾ ਉਹਨੂੰ ਪਿੰਡ 'ਚ ਨਹੀਂ ਵੜਨ ਦੇਣਾ ਜਾਂ ਜਿਹੜੇ ਜਿਹੜੇ ਨੰਬਰ ਆ ਲੈ ਕੇ ਪੁਲਿਸ ਨੂੰ ਉਹਨਾਂ ਨੂੰ ਫੜਾਓ ਵੀ ਕੋਈ ਆਪਦੇ ਕਾਨੂੰਨ ਹੱਥ 'ਚ ਨਾ ਲਓ ਕੰਮ ਤਾਂ ਸਿਰਫ ਦੋ ਕਰਨ ਵਾਲੇ ਆ ਠੀਕ ਹੈ ਐਡਾ ਚਿੱਠੀਆਂ ਪੱਤਰ ਪਾਉਣ 'ਚ ਕੁਛ ਨਹੀਂ ਹੁੰਦੇ ਜੇ ਆਪਾਂ ਸੀਰੀਅਸ ਹੋ ਜਾਈਏ ਆਪਦਾ ਪਿੰਡ ਸੰਭਾਲ ਲਈਏ ਦਿਲੋਂ ਸੰਭਾਲ ਲਈਏ ਅਸੀਂ ਮੈਂ ਆਪਦੀ ਪਾਰਟੀ ਦੀ ਵੀ ਗੱਲ ਕਰਦਾ ਠੀਕ ਹੈ ਸਾਨੂੰ ਵੀ ਸੰਭਾਲਣਾ ਚਾਹੀਦਾ ਜਿਹੜਾ ਆਈਡੀਆ ਹੁਣ ਰਜਿੰਦਰ ਦੀਪਾ ਨੇ ਦਿੱਤਾ ਹੈਗਾ ਇਹ ਇਸੇ ਕੰਮ ਕਰਨਾ ਚਾਹੀਦਾ ਗੱਲ ਤਾਂ ਜਵਾਨ ਜੀ ਦਾ 10 ਸਾਲ ਕੀਤਾ ਅਕਾਲੀ ਦਲ ਨੇ ਇਹ ਤਾਂ ਦੇਖੋ ਹੁਣ ਵੈਸੇ ਇਹ ਵੀ ਗੱਲ ਠੀਕ ਹੈ 10 ਸਾਲ ਅਕਾਲੀ ਦਲ ਨੇ ਕੀਤਾ ਨਹੀਂ ਪਰ ਫਿਰ ਉੱਥੇ ਪ੍ਰੋਫੈਸਰ ਸਾਹਿਬ ਨੇ ਗੱਲ ਸੀ ਕਿ ਉਦੋਂ ਦੀਪਾ ਜੀ ਸੀਗੇ ਨਹੀਂ ਅਕਾਲੀ ਦਲ 'ਚ ਜੇ ਹੁੰਦੇ ਫਿਰ ਬਟ ਫਿਰ ਵੀ ਦੇਖੋ ਉਹਨਾਂ ਤਾਂ ਹੀ ਅਸੀਂ ਬੈਠੇ ਆਪੋਜੀਸ਼ਨ 'ਚ ਇੱਕ ਮਿੰਟ ਮੈਂ ਕੋਈ ਇੱਕ ਮਿੰਟ ਆ ਜੇ ਕਮੀਆਂ ਗਲਤੀਆਂ ਮੰਨਣ ਨੂੰ ਮੈਂ ਉਹ ਨਹੀਂ ਹੈਗਾ ਪਲੀਜ਼ ਇਸ਼ੂ ਜਿਹੜਾ ਵੀ
एक एफआईआर जो यूज करने वाले हैं ना उन्होंने एफआईआर करनी बंद कर ठीक है ये सिर्फ एक फिगर फिगरेटिव वैल्यू करके 10,000 एफआईआर करती 20,000 वो बेचारे जिवें जिवें डॉक्टर साहब ने कहा कि एफआईआर हो जाती है पर सोर्स फिर भी नहीं पता लगता उन्होंने को आया कितों वो अज तक क्यों नहीं एफआईआर किसी 70,000 एफआईआर कहते होगी पता 40,000 होगी अज तक एक च भी सोर्स नहीं पता लगे ठीक है प्रेस मनजीत सिंह सानू सोर्स ही नहीं पता लगा ते असी सोर्स पता है मगरों माफी मांग ली बुरा ना बनायो इस तरह जरूरत नहीं कोई कर रहा है सोर्स माफी के चक्कर किंगरा साहब क्लीन चिट ना दे दियो क्योंकि अमृतसर जो आ जाती है सत्ता हाथ में फिर तो हम लोग साथ देंगे तो कुछ होगा दूजी गल बड़ी इंपॉर्टेंट गल जी दीपा जी कह रहे हैं कि इंटरनल डेमोक्रेसी है ही नहीं किसी पार्टी के अंदर यह चंद क लीडर पार्टियां चलाउंदे आ अपने वर्करां ते अपने लोकां ते प्रोफेसर साहब इत्थे बैठ के कहना बड़ा सौखा है भरोसा ही नहीं है योगेंद्र यादव बारे गल करदे सी तुसीं किन्ना चिर तुर लई योगेंद्र यादव नाल दीपा बार बार कह रहे पार्टी के सोर्स क्यों नहीं सवाल यह है सवाल यह है कि चिट्ठियां सारे लिख बैठे हैं सारे गलबात भी कर ली सारा अपील भी कर ली जे साडे सोर्स है इंटरनल सोर्स है चाहे वह ड्रग इंस्पैक्टर की गल है चाहे फूड कमिश्नर की गल है जिंदे जिंदे तुसी जिक्र करना चाहते हैं उन्हां दे हाथ च असी कोई पावर देनी है जां पावर उन्हां कोले हैगी उह मिसयूज करदे पए ते साडी पावर है उन्हां नूं संभाल नहीं पा रहे देखो गल इह है वी नशियां दा पहली गल पोलीटिकल डिटरमीनेशन नाल खत्म होना है दूजी गल जब असं कहना सारे की शमूलीयत तो सब तो पहली गल है सारिया पोलीटिकल पार्टियां की शमूलीयत उन्होंने तो असं आउटकास्ट करता भी इन्हों नहीं बुला असं आप करा जब तक तुम बाकी पोलीटिकल पार्टियां चाहे वो पांच एमएलए ने चाहे 25 ने तुम उन्होंने नाल नहीं लेंगे उन्होंने भी कोई कैडर बैठा है वोट उन्होंने भी लिया एमएलए घट हो वोट तो लिया है सो तुम ना तो सारिया पोलीटिकल पार्टियां लैन तैयार हो ना तो आम लोगों लैन तैयार हो 95,000 पंच सरपंच है तुहाडे कोल वो तुम डिजॉल्व करता हूँ जब चोन होगी उदो कहने असं आपदे बना देने ने अज ही फैसला कर रहे हैं बैठे ने किंगरा साहब भी कांग्रेस पार्टी वैसे तो सारिया पार्टियां इतने फैसला कर भी असं नशे नहीं वरतावे चोन की उस पंचायत की चोन च करना नहीं फैसला देखो फिर जो ना नशा रुक जाए आखिरी चोन होनी है सारिया पार्टियां दुरकूड़ प्रचार करके भावें प्रोफेसर मनजीत कह दें भावें किंगरा साहब कह दें या अकाली दल का कोई कह दे पर साडे ते कदी नशे वड्डा ਦਾ ਕੋਈ ਨਹੀਂ ਹੈ ਦੋਸਤੋ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲ ਨਹੀਂ ਕਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੀਆਂ ਪਾਰਟੀਆਂ ਦਾ ਧੰਨਵਾਦ ਜੀ ਦੀਪਾ ਤੁਹਾਡਾ ਬਹੁਤ ਧੰਨਵਾਦ ਗਰਗ ਸਾਹਿਬ ਤੁਹਾਡਾ ਬਹੁਤ ਧੰਨਵਾਦ ਪ੍ਰਸਮ ਜੀ ਸਿੰਘ ਤੁਹਾਡਾ ਬਹੁਤ ਧੰਨਵਾਦ ਅੱਜ ਚਰਚਾ ਕੀਤੀ ਹੈ ਸੋਸ਼ਲ ਮੀਡੀਆ ਤੇ ਮੁਹਿੰਮ ਰੰਗ ਲੈ ਕੇ ਆਵੇਗੀ ਕਿਉਂਕਿ ਕੈਪਟਨ ਸਾਹਿਬ ਨੇ ਅਪੀਲ ਕੀਤੀ ਹੈ ਕਿ ਹੈ ਪਰ ਸਵਾਲ ਇਸ ਚਰਚਾ ਦੇ ਵਿੱਚ ਨਿਕਲ ਕੇ ਆਇਆ ਹੈਗਾ ਜਿਸ ਦਾ ਜਵਾਬ ਮਿਲਿਆ ਹੈਗਾ ਕਿ ਸੋਸ਼ਲ ਮੀਡੀਆ ਤੇ ਲਾਈਕ ਡਿਸਲਾਈਕ ਕਰਨਾ ਫੈਸਲਾ ਨਹੀਂ ਹੋਣਾਗਾ ਜਦੋਂ ਜ਼ਮੀਨੀ ਪੱਧਰ ਤੇ ਤੁਸੀਂ ਲਾਈਕ ਡਿਸਲਾਈਕ ਦਾ ਫੈਸਲਾ ਕਰ ਲੋਗੇ ਫਿਰ ਇਹ ਸਿਸਟਮ ਨੂੰ ਵੀ ਸਮਝ ਆ ਜਾਵੇਗੀ ਕਿ ਅਸੀਂ ਕੰਮ ਕਰਨਾ ਕਿਵੇਂ ਕਿਉਂਕਿ ਸਿਸਟਮ ਨੇ ਸਾਰਾ ਕੰਮ ਕਰਨਾ ਉਸ ਤੋਂ ਬਾਅਦ ਤੁਸੀਂ ਕੰਮ ਕਰਨਾ ਜੇ ਸਿਸਟਮ ਕੰਮ ਨਹੀਂ ਕਰੂਗਾ ਫਿਰ ਤੁਸੀਂ ਤਾਂ ਸਿਸਟਮ ਦੇ ਸਹਾਰੇ ਹੀ ਚੱਲੋਗੇ ਇਹ ਸਿਸਟਮ ਅੱਗੇ ਸਵਾਲ ਹੈ ਕਿ ਇਹ ਸਿਸਟਮ ਕੰਮ ਕਿਵੇਂ ਕਰਦਾ ਇਸ ਦਾ ਜਵਾਬ ਜਦੋਂ ਮਿਲੇਗਾ ਜ਼ਰੂਰ ਦੱਸਾਂਗਾ ਬਹੁਤ ਧੰਨਵਾਦ